मदर है बेटा तेरे, मम्मी है, क्या नाम है तेरा? तू पढ़ाई लिखाई छोड़ दी कब से? बहुत साल हो गए पढ़ाई लिखाई छोड़े। ये बाजू को क्या हुआ तेरी? सीधी नहीं होती बाजू, ये कैसे टूट गई थे? दिखा हुण इहदे नाल कौन? पजामे, तू रो क्यों रहा है भाई? हम मदद के लिए आए हैं तेरी, भाई क्या हुआ? देखियो पजामे का हाल, देखियो इत्थे 50,000 दे पजामे पांदे ने लोकी, इहदे कोल पजामे। ओ रो क्यों रहा है? हम सारे मदद के लिए तेरी यहाँ पर आए हैं, रो क्यों रहा है? बता दिक्कत, बता क्या रो क्यों रहा है? चल बता, बता रो क्यों रहा है? और ये बता यार, पानी मंगाओ, बता रो क्यों रहा है? ओ बता दे, क्या नाम है तेरा? नाम सागर, सागर? क्या हुआ, रो क्यों रहा है? क्या मम्मी है तेरे एडमिट? क्या हुआ मम्मी को? कहाँ है मम्मी, कहाँ है तेरे? क्या हुआ, क्या शरीर में दर्द है? पापा कहाँ है? पापा है नहीं तो घर में कौन कौन रहता है? तेरी बहन है, उसकी कितनी उम्र है? 15 साल की। तेरी उम्र कितनी है? 14 साल। तो काम क्या करता तू? गाड़ी धोता है। लुधियाना कब से रह रहा है? बचपन से। स्कूल कब छोड़ा? स्कूल कब से छोड़ा हुआ? 5-6 साल हो गए। फिर अब घर में कमाने वाला सिर्फ तू ही है? की दिक्कत है भाजी दी मदर नूं? भाजी वीकनेस है, सारे तुरिया फिरिया नहीं जांदा। दिखाओ हैं, वीकनेस है, तुरिया फिरिया नहीं जांदा। टीबी दे टेस्ट उस लिखे है वैसे उन्होंने। अच्छा, एक्सरे वगैरह लिखे है, सारे टेस्ट लिखे है, करवा रहे हो, ईसीजी लिखी है। 15 साल दी 10 उम्र है भाजी यार। इस उम्र च तां मां अपने बच्चे नूं छाती तों लाए बिना नहीं छड्दी, ते हाल देखो की किस्मत वाली मां वी इदां दा पुत मिले। कोई बात नहीं बेटा, तेरी मदद करेंगे सारे, तू घबरा क्यों रहा है? कोई और बात करनी है तुझे इससे? ये तेरा भाई है, इससे बात कर, जो जो हेल्प चाहिए करो। और केड़े पेशेंट है भाई? रवि, इन्होंने सारे टेस्ट करवाओ जी, और जाइए उन्होंने करो। एक भाजी आ जाओ, एक की करते हो, एक मिनट इन्होंने नाल वाले ने बुला रहे हैं। हां जी आ जाओ, आ जाओ। हां जी, इन्हों का की है भाजी? इन्हों का ना, इन्हों का थोड़े इन्हों से गलत कर सकता, इन्हों कोई बेबी नहीं होता है, होया हैगा ते सासु सानी मैंने मार दिया, कोई आ देखो कुछ प्रॉब्लम। अच्छा, एक किराए ते रहंदे आ, की मदद की चाहिए? क्योंकि अनाउंसमेंट नहीं कर सकते कि हां जी दे दो जी 2.5 लाख इन्हां नूं, दे दो जी 2 लाख इन्हां नूं, असीं उन्नी की गल करांगे जिन्नी असीं निभा सकदे आ। तो साढ़े को भी इन्ने दान देने वाले लोग नहीं है कि असी कर सके, पर फिर भी तुम एक बार पी जी आई का रैफर लैटर लै लो उन्होंने को, पी जी आई जो खर्चा होएगा वो असी करा। थोड़े जिन धक्के थोड़े नाल कौन है? आंटी जी, असं इलाज करावे थोड़ा, पर तुम थोड़ा जा इन्हों के तरीके चलोंगे तो वधिया तरीके इलाज होगा, क्योंकि प्राइवेट के देने इन्ने पैसे है ही नहीं साढ़े को। असी प्राइवेट च बहिंदे से इन्ने सालों तो उठ के सिविल आए हैं कि चलो लोगों की जी मेन प्रॉब्लम है, क्योंकि जो असं सरकार तो अलग हो के चलोंगे, सिविल तो अलग हो के चलोंगे तो इन्ना तो पैसा ही नहीं है। तुसीं एक बार पी जी चैक करा लो, उत्थे जे 50-60 हज़ार लाख रुपए च काम आउंदा होगा तो करा दांगे, ठीक है? आंटी हम कि आपकी बड़े प्रॉपर तरीके से मदद करेंगे, बट आप हमारी कुछ बातें माने, पर ऐसे जितना वो मरीज खड़ा है सारा का अगर प्राइवेट से हेल्प कराएंगे तो 20 लाख रुपया चाहिए अभी खड़े खड़े, 2.5 लाख आपको चाहिए। इनका पेशेंट CMC में एडमिट है, अब इनका बर्न पेशेंट है, 70% बर्न है। किन्ने पैसे लग गए तुहाडे भाई? किन्ने दिन हो गए? किन्ने दिनों च? 6 दिन में 80,000 रुपया बिल बन चुका है। दवाइयां का कितना? कोई पेशेंट के घर दियां आया उन्होंने नाल तुहाडे चो? पेशेंट की उम्र कितनी? दिखाओ फोटो, दिखाओ पेशेंट की कितनी उम्र है पेशेंट की? 42 साल दी। तुसी पिंड तो केड़ा पिंड है तुहाडा? पम्मीपुरा। किस्मत वाला भाई पिंड भी, कि जिहड़ा पिंड वाले नाल तुरे फिरदे ने भाई दे, पेशेंट बर्न हो चुका है जी इन्हां दे पिंड दा। जे भाई सारे पिंड वाले अपने इकट्ठे होकर अपने अपने मरीज सामलण तां पंजाब च दुख ही ना रहे, साढ़े वर्गे ठगां की जरूर लोड जरूरी पाएगी। असल च ना भाई पंजाब दे विच होना की चाहिए सरकारां दे, जे तुसी आसे रहोगे तो फिर तो उम्र लंघ जाएगी जो तक सरकार सुधरेगी, है ना? मैं 7 साल हो चुके हैं सिस्टम की बहुत विच वड़ के मैं वापस आ चुका, है ना? सरकार तो कदों सुधरेगी, सुधरेगी पता नहीं, पर हाँ जे पिंड वाले हुण इन्ने NRI बाहर गए हुए हैं, जे अपना अपना पिंड सामभ लैण कि यार भाई मैं अपने पिंड च ही मदद करूँगा। मैं हुण शहरी हाँ, मैं अपनी 4 गलियां देख लाँगी, मेरी 4 गलियां आले दुआले जे किसी नूं लोड़ है भाई मैनूं दसो, मैं उही 4 गलियां च देखो यार इस समाज दे विच जिथे लोड़मंद लोग ने उत्थे शाहूकर भी तो बैठे ने, बस एक बंदा मिलाण वाला चाहिए। जे तुसीं भज दौड़ कर रहे हो तो ऑब्वियसली गल नहीं, बहुत बंदे नूं फोन लाया कहिंदे कोई देखदे आ, दसदा कोई, रिप्लाई कोई नहीं दिंदा, बाद औखा है भाई।
ਕਿੱਦਾਂ ਇਕੱਠਾ ਹੋਇਆ, ਕਿੰਨੇ ਪੈਸੇ ਦਾਨ ਦੇ ਇਕੱਠੇ ਹੋਏ ਤੁਹਾਡੇ 6 ਦਿਨਾਂ ਚ? 25,000 ਰੁਪਏ ਇਹਨਾਂ ਨੇ ਇਕੱਠਾ ਕੀਤਾ ਵਾ ਤੇ 10,000 ਇਹਨਾਂ ਨੇ ਦਿੱਤਾ ਵਾ ਤੇ ਬਾਕੀ 25,000 ਮੈਂ ਦੇ ਦੂੰਗਾ ਤੇ ਘਟੂਗਾ। ਹਾਂਜੀ, ਕੀ ਕਹਿੰਦੇ ਡਾਕਟਰ ਅੱਗੇ ਹੋਰ ਇੱਥੇ ਕਿੰਨੇ? ਉਹ ਕਹਿੰਦੇ ਜੀ ਆਪਾਂ ਉਹਨੇ ਬਿੱਲ ਬਣਾ ਦਿੱਤਾ ਉਹਨਾਂ ਨੇ 80-82,000 ਅੱਗੇ ਦੱਸ ਰਿਹਾ ਐਸਟੀਮੇਟ ਹੋਰ ਕਿੰਨੇ ਪੈਸੇ ਲੱਗਣੇ? ਬਸ ਹੁਣ ਇੱਥੋਂ ਜੀ ਉਹ ਕਹਿੰਦੇ ਕੋਈ ਐਸਟੀਮੇਟ ਕੁਛ ਨਹੀਂ, ਉਹ ਕਹਿੰਦੇ ਪਿਆ ਵਾ ਦੇਖੀ ਜਿਹੜਾ ਕੁਛ ਹੋਊਗਾ ਬਸ ਦੇਖੀ ਜਾਓ। ਹੁਣ ਤੁਸੀਂ ਛੁੱਟੀ ਕਰਾ ਲਈ? ਹਾਂਜੀ ਅਸੀਂ ਛੁੱਟੀ ਕਰਵਾ ਲਈ। ਸਾਡੇ ਕੋਲ ਪੇਸ਼ੈਂਟ ਆਇਆ ਸੀ ਜਗਾ ਤੇ ਬਰਨ ਪੇਸ਼ੈਂਟ ਦਾ 70% ਬਰਨ ਹੈ। ਹੁਣ ਗੱਲ ਉਹੀ ਆ ਜਾਂਦੀ ਨਾ ਕਿ ਪ੍ਰਾਈਵੇਟ ਦੇ ਵਿੱਚ ਐਡਮਿਟ ਹੈ, CMC 80,000 ਰੁਪਏ ਲਾ ਚੁੱਕੇ ਨੇ 6 ਦਿਨਾਂ 'ਚ, ਦਵਾਈਆਂ ਲੱਗ, ਮਤਲਬ ਮੇਰੇ ਖਿਆਲ ਨਾਲ ਲੱਖ ਟੱਪ ਚੁੱਕਾ, ਹੁਣ 100,000 ਰੁਪਏ ਟੱਪ ਚੁੱਕਾ, ਮਦਦ ਚਾਹੁੰਦੇ ਨੇ। ਹੁਣ ਜਦੋਂ ਇਹ ਮੇਰੇ ਕੋਲ ਆਏ ਪਰਸੋਂ, ਮੈਂ ਕਿਹਾ ਜੀ ਦੇਖੋ CMC 'ਚ ਤਾਂ ਮੇਰੇ ਕੋਲ ਵੀ ਇੰਨਾ ਡੋਨਰ ਹੀ ਨਹੀਂ ਹੈਗਾ ਯਾਰ, ਹੁਣ ਮੈਂ ਰੋਜ਼ ਦੀ 20 ਲੱਖ ਰੁਪਏ ਡੋਨੇਸ਼ਨ ਥੋੜ੍ਹੀ ਇਕੱਠੀ ਕਰਾ ਲੂੰਗਾ ਲੁਧਿਆਣੇ ਸ਼ਹਿਰ 'ਚ, ਹੋ ਸਕਦੀ ਹੈ ਪਰ ਹੁਣ ਜੁੜੇ ਹੀ ਲੋਕ ਉਹਨੇ ਕਹਿੰਦੇ ਮੇਰੇ ਨਾਲ, ਹੁਣ ਮੈਂ ਕੀ ਕਰ ਸਕਦਾ ਨਾ। ਹੁਣ ਜੇ ਲੋਕ ਜੁੜਨ ਹੀ ਨਾ ਤੁਹਾਡੇ ਨਾਲ, ਤੁਹਾਡੀ ਦੇਖ ਕੇ ਹੋਣਾ ਭੈਣ ਦੁਖੀ ਆ ਜਾਂ ਬਾਪੂ ਦੁਖੀ ਆ ਜਾਂ ਇਹ ਦੁਖੀ ਆ, ਹੁਣ ਮੈਂ ਤਾਂ ਇਹ ਕਹਿ ਸਕਦਾ ਬਾਈ ਜਿਨ੍ਹਾਂ ਨੇ ਦਾਨ ਕਰਨਾ ਡਾਇਰੈਕਟ ਦੇ ਜਾਓ ਉਹਨਾਂ ਨੂੰ ਆ ਕੇ। ਪੇਸ਼ੈਂਟ ਜੈਨੂਇਨ ਹੋਏਗਾ, ਵਧੀਆ ਸਸਤਾ ਇਲਾਜ ਹੋਏਗਾ ਤਾਂ ਅਸੀਂ ਜ਼ਿੰਮੇਦਾਰ ਹੈ ਨਾ। ਜੇ ਉਹ ਫਿਰ ਵੀ ਨਾ ਬੰਦਾ ਗੱਲ ਮੰਨੇ ਤਾਂ ਹੁਣ ਕੀ ਕਰ ਸਕਦੇ? ਇਹਨਾਂ ਦੀ ਐਗਜ਼ਾਮਪਲ ਲੈ ਲਓ, ਇਹ ਪਿੰਡ ਵਾਲੇ ਇਕੱਠੇ ਹੋ ਕੇ ਆਪਣੇ ਮਰੀਜ਼ ਦੀ ਮਦਦ ਕਰਨਾ ਚਾਹੁੰਦੇ ਨੇ। ਮੈਂ ਇਹਨਾਂ ਨੂੰ ਕਿਹਾ ਜੀ PGI ਲੈ ਜਾਓ, ਅਸੀਂ ਤੁਹਾਡਾ ਇਲਾਜ ਸਾਰਾ ਫ੍ਰੀ ਕਰਾਵਾਂਗੇ। ਹੁਣ ਉਹਨਾਂ ਨੇ ਗੱਲ ਮੰਨ ਲਈ, ਛੁੱਟੀ ਕਰਾ ਲਈ, PGI ਜਾਣ ਨੂੰ ਤਿਆਰ ਖੜੇ ਨੇ। ਜੇ ਹੁਣ ਇਹਨਾਂ ਦੀ PGI ਵੀ ਜੇ ਮਦਦ ਨਾ ਹੋਈ ਤਾਂ ਬਈ ਲੱਖ ਦੀ ਲਾਹਨਤ ਹੈ ਸਾਡੇ 'ਤੇ ਕਿ ਨਹੀਂ? ਜੇ ਮੇਰੇ 'ਤੇ ਲਾਹਨਤ ਹੈ ਫਿਰ ਲਾਹਨਤ ਨਾਲ ਨਾਲ ਉਹਨਾਂ ਲੋਕਾਂ 'ਤੇ ਵੀ ਜਿਹੜੇ ਸਾਡੇ ਨਾਲ ਸੋਸ਼ਲ ਮੀਡੀਆ 'ਤੇ ਜੁੜੇ ਹੋਏ ਨੇ, ਕਿਉਂਕਿ ਮੈਂ ਇੰਨੇ ਅੰਬਾਨੀਆਂ ਦੇ ਘਰੋਂ ਨਹੀਂ ਹੈਗਾ ਕਿ ਮੈਂ 20 ਲੱਖ ਰੁਪਏ ਰੋਜ਼ ਦਾ ਦਾਨ ਕਰਦਾ। ਮੇਰੇ ਘਰ ਦੀ ਇਨਕਮ ਜਿੰਨੀ ਹੈਗੀ ਉਹਦਾ 10ਵਾਂ ਹਿੱਸਾ ਜਾਂ 20ਵਾਂ ਹਿੱਸਾ ਅਸੀਂ ਕੱਢਦੇ ਹਾਂ, ਪਰ ਉਹਦੇ ਨਾਲ ਮਰੀਜ਼ਾਂ ਦੀ ਸਾਰਿਆਂ ਦੀ ਹੈਲਪ ਨਹੀਂ ਨਾ ਹੋ ਸਕਦੀ, ਤਾਂ ਸਾਥ ਚਾਹੀਦਾ। ਇਸ਼ੂ ਸਾਡਾ ਪਿਛਲੇ ਮੈਨੂੰ ਲੱਗਦਾ 10 ਵਜੇ ਦਾ ਆਇਆ ਸਿਵਲ 'ਚ, 12:30 ਹੋ ਚੁੱਕੇ ਆ, ਆਹ ਕਿੰਨੇ ਮਰੀਜ਼ ਦੇਖ ਚੁੱਕਾ ਹੈ। ਹੁਣ ਇਹ ਇਕੱਲਾ ਤਾਂ ਵਿਚਾਰਾ ਘਰੋਂ ਬੈਗ ਨਹੀਂ ਨਾ ਚੱਕ ਕੇ ਲਿਆ ਸਕਦਾ ਨੋਟਾਂ ਦਾ, ਹੁਣ ਇਹਨਾਂ ਦਾ ਮਰੀਜ਼ ਚੰਡੀਗੜ੍ਹ ਸ਼ਿਫਟ ਹੋ ਰਿਹਾ ਜੀ। ਮੈਂ ਇਹਨਾਂ ਦੇ ਮੂੰਹ 'ਤੇ ਇਹ ਗੱਲ ਕਹਿ ਰਿਹਾ ਕਿ ਇਹ ਹੁਣੀ ਚੱਲੇ ਉਹਨਾਂ ਤੁਸੀਂ, ਇਹ ਹੁਣੀ ਚੱਲੇ ਆ PGI ਅਤੇ ਉੱਥੇ PGI ਇਹਨਾਂ ਦਾ ਪੇਸ਼ੈਂਟ ਐਡਮਿਟ ਕਰਾ ਕੇ ਆਏਗਾ। ਸਾਡਾ ਭਰਾ ਕੋਸ਼ਿਸ਼ ਕਰੇਗਾ 99% ਐਡਮਿਟ ਹੋ ਜਾਵੇ, ਅਤੇ ਦਵਾਈਆਂ ਨੂੰ ਫ੍ਰੀ ਕਹਿਤੀਆਂ, ਜਿੰਨਾ ਪੈਸਾ PGI ਲੱਗੇਗਾ ਅਸੀਂ ਕਹਿਤਾ ਫ੍ਰੀ ਕਰਾਂਗੇ। ਹੁਣ ਉਹ ਕਰਾਂਗੇ ਨਹੀਂ, ਉਹ ਤੁਸੀਂ ਕਰਨਾ। ਚੰਡੀਗੜ੍ਹ ਦੇ ਵਿੱਚ ਗੇੜੀਆਂ ਵਾਲੀ ਚੰਡੀਗੜ੍ਹ ਬਹੁਤ ਮਸ਼ਹੂਰ ਹੈ, ਚੰਡੀਗੜ੍ਹ ਪੰਜਾਬ ਦੀ ਇੱਕ ਕੈਪੀਟਲ ਹੈ, ਅਤੇ ਪੰਜਾਬ ਦੀ ਕੈਪੀਟਲ ਦਾ ਮਤਲਬ ਹੈ ਕਿ ਚੰਡੀਗੜ੍ਹ ਦੇ ਵਿੱਚ ਹੁਣ ਕੀ ਕੁਛ ਹੈਗਾ ਮੈਂ ਵੀਡੀਓ ਦੇ ਵਿੱਚ ਨਹੀਂ ਦੱਸੂੰਗਾ, ਗੁੱਸਾ ਕਰ ਜਾਂਦੇ ਨੇ ਲੋਕ। ਤਾਂ ਹੁਣ ਜੇ ਬੰਦਾ ਚੰਡੀਗੜ੍ਹ ਕੌਣ ਜਾਏਗਾ ਨਾਲ? ਤੁਹਾਡੇ 'ਚੋਂ ਕੋਈ ਨਹੀਂ ਚੱਲਣਾ? ਕੀ ਨਾਮ ਆ ਉਹਨਾਂ ਦਾ? ਲਵਪ੍ਰੀਤ ਬੰਦਾ ਚੰਡੀਗੜ੍ਹ PGI ਜਾਏਗਾ, ਉੱਥੇ ਗੋਲ ਮਾਰਕੀਟ ਤੁਹਾਨੂੰ ਮਿਲੇਗਾ। ਜੇ ਮੇਰਾ ਵੀਰ ਕੋਈ ਸੇਵਾ ਕਰਨਾ ਚਾਹੁੰਦਾ ਹੈ ਪੇਸ਼ੈਂਟ ਦੀ, ਤਾਂ ਇਹਨਾਂ ਨੂੰ ਜਾ ਕੇ ਡਾਇਰੈਕਟ ਕਰ ਦੇਵੇ। ਸਾਡੇ ਵਰਗੇ ਠੱਗ ਵਿੱਚ ਵਿਚੋਲੇ ਪਾਉਣ ਦੀ ਲੋੜ ਹੀ ਨਹੀਂ, ਕੀ ਲੋੜ ਹੈ ਸਾਨੂੰ ਪੈਸੇ ਦੇਣ ਦੀ? ਡਾਇਰੈਕਟ ਤੁਹਾਨੂੰ ਬੰਦਾ ਮਿਲਵਾਤਾ, ਜੈਨੂਇਨ ਹੈ, ਇਹਦੇ ਘਰ ਦੀ ਇਨਕੁਆਇਰੀ ਹੋਊਗੀ, ਲੋੜਮੰਦ ਹੈ, ਇਹ ਸਾਡੀ ਗਰੰਟੀ ਹੈ, ਇਹ ਅਸੀਂ ਚੈੱਕ ਕਰਦੇ ਹਾਂ ਕਿ ਕਿਹੜਾ ਬੰਦਾ। ਦੇਖੋ ਜਿਹੜਾ ਬੰਦਾ ਤੁਹਾਡੇ ਕਹਿਣ 'ਤੇ ਇਲਾਜ ਕਰਾਉਣ ਨੂੰ ਮੰਨ ਗਿਆ, ਉਹ ਆਪੇ ਲੋੜਮੰਦ ਹੈ। ਹੁਣ ਜੇ ਕੋਈ ਬੰਦਾ ਤੁਹਾਡੇ ਘਰੇ ਰੋਟੀ ਖਾਣ ਆਇਆ, ਜੇ ਉਹਨੂੰ ਸੱਚੀ ਜੀ ਭੁੱਖ ਲੱਗੀ ਹੋਈ, ਅਗਲੇ ਨੇ ਕਹਿਣਾ ਯਾਰ ਜੋ ਪਿਆ ਦੇ ਦੇ, ਭਿੰਡੀ ਦੇ ਦੇ, ਸੁੱਕੀ ਰੋਟੀ ਦੇ ਦੇ, ਅਚਾਰ ਦੇ ਦੇ। ਹੁਣ ਜੇ ਮੇਰੇ ਵਰਗਾ ਖਾਣ ਜਾਏਗਾ, ਕਹੇਗਾ ਬਾਈ ਪਨੀਰ ਮੰਗਾ, ਬਾਈ ਦਾਲ ਮੰਗਾ। ਉਹੀ ਹਾਲ ਹੈ ਲੋਕਾਂ ਦਾ ਕਿ ਮੇਰਾ ਤਾਂ ਜੀ ਪ੍ਰਾਈਵੇਟ ਤੋਂ ਇਲਾਜ ਕਰਾਓ। ਬਾਈ ਹੁਣ ਸਾਡੇ ਕੋਲ ਸਾਡੀ ਔਕਾਤ ਤੁਹਾਨੂੰ ਸੁੱਕੀ ਰੋਟੀ ਚਾਰ ਨਾ ਖਵਾਉਣ ਦੀ, ਅਸੀਂ ਪਨੀਰ ਦਾਲਾਂ ਕਿੱਥੋਂ ਲਿਆ ਦਈਏ? ਉਹੀ ਸੰਸਥਾ, ਕਿਉਂਕਿ ਹਰ ਬੰਦੇ ਨੂੰ ਲੱਗਦਾ ਕਿ ਅਨਮੋਲ ਨਾਮ ਬਹੁਤ ਵੱਡਾ, ਤਾਂ ਉਹ ਨਾਮ ਵੱਡੇ ਹੋਣ ਕਰਕੇ ਇੱਕ ਦਿਮਾਗ 'ਚ ਲੋਕਾਂ ਦੇ ਬਣਿਆ ਹੋਇਆ ਕਿ ਪਤਾ ਨਹੀਂ ਇਹਦੇ ਕਹਿਣ 'ਤੇ ਕਿੰਨਾ ਕੁ ਲੋਕ ਕਰੋੜਾਂ ਰੁਪਏ ਚੱਕ ਕੇ ਬੈਗਾਂ 'ਚ ਲਿਆਣਗੇ, ਪਰ ਇਹ ਗਲਤ ਥਿਊਰੀ ਬਣੀ ਹੋਈ ਲੋਕਾਂ ਦੀ। ਮੈਂ ਵੀ ਭੀਖ ਹੀ ਮੰਗਦਾ ਲੋਕਾਂ ਕੇ ਕਿ ਭਾਈ ਆ ਬੰਦਾ ਦੁਖੀ ਹੈ, ਇਹਦੀ ਹੈਲਪ ਕਰ ਦਿਓ। ਹੁਣ ਜਿਹੜਾ ਤੁਸੀਂ 15 ਸਾਲ ਦਾ ਜਵਾਕ ਦੇਖਿਆ, ਕਿੱਧਰ ਗਿਆ? ਟੈਸਟ ਕਰਾਉਣਗੇ, ਇਹ 16 ਸਾਲ ਲੱਗਦੇ ਆ, ਇਹਨਾਂ ਦੀ ਵਾਈਫ ਵੀ ਬਿਮਾਰ ਆ, ਇਹਨਾਂ ਦਾ ਮੁੰਡਾ ਵੀ ਬਿਮਾਰ ਆ, ਇਹ ਕੰਡੀਸ਼ਨ ਦੇਖ ਲਓ ਕੀ ਹੋਈ ਹੋਈ ਆ, ਆਪਣੀ ਨੂੰਹ ਨੂੰ ਲੈ ਕੇ ਆਏ। ਹੁਣ ਆਹ ਕੰਡੀਸ਼ਨ ਸਾਨੂੰ ਵੀ ਨਜ਼ਰ ਆ ਰਹੀ ਹੈ, ਸਾਨੂੰ ਇਸ ਭੈਣ ਨਾਲ ਸਿੰਪਥੀ ਹੈ, ਦਰਦ ਹੈ, ਪਰ ਸਾਡੀ ਇਕੱਲੀ ਸਿੰਪਥੀ ਦਰਦ ਇਕੱਲੀਆਂ ਗੱਲਾਂ ਨੂੰ ਠੀਕ ਨਹੀਂ ਨਾ ਕਰਨਗੇ। ਪੈਸਾ ਚਾਹੀਦਾ, ਪੈਸਾ ਕਿੱਥੋਂ ਆਏਗਾ? ਪੈਸਾ ਲੁਧਿਆਣੇ ਦੀ ਸੰਗਤ ਦੇਗੀ। ਹੁਣ ਉਹ ਵਿਚਾਰੇ ਨੇ ਪਜਾਮਾ ਪਾਇਆ ਹੋਇਆ ਸੀ ਟਾਂਕੇ ਲਾ ਲਾ ਕੇ, ਅਤੇ ਲੁਧਿਆਣੇ ਸਾਡੇ ਤੁਸੀਂ ਵੀ ਦੇਖੋ ਵਧੀਆ ਰਹਿੰਦੇ ਹੋ, ਖਾਂਦੇ ਹੋ, ਪੀਂਦੇ ਹੋ, ਲੋਕ 500 ਰੁਪਏ ਤੋਂ ਪਜਾਮਾ ਸ਼ੁਰੂ ਹੋ ਜਾਂਦਾ ਅਤੇ 2-2 ਲੱਖ ਰੁਪਏ ਤੱਕ ਪਜਾਮਾ ਪਾ ਲੈਂਦੇ ਨੇ। ਮੈਂ ਨਹੀਂ ਕਹਿੰਦਾ ਨਾ ਪਾਓ, ਠੀਕ ਹੈ, ਪਰਮਾਤਮਾ ਨੇ ਤੁਹਾਨੂੰ ਪੈਸੇ ਦਿੱਤੇ ਨੇ ਪਾਓ, ਪਰ ਇਹ ਨਾ ਭੁੱਲੋ ਕਿ ਜਿਹੜੇ ਲੋਕ ਬਿਨਾਂ ਦਵਾਈਆਂ ਤੋਂ ਅੱਜ ਤੜਪ ਰਹੇ ਨੇ, ਮਾਰ ਰਹੇ ਨੇ, ਉਹਨਾਂ ਦੀ ਵੀ ਮਦਦ ਕਰ ਦਿਓ। ਪਰ ਲੋਕਾਂ ਨੂੰ ਆਦਤ ਅਕਾਊਂਟਾਂ ਦੇ ਵਿੱਚ ਪਾਉਣ ਦੀ, ਕਿਸੇ ਦੇ ਅਕਾਊਂਟ 'ਚ ਪੈਸੇ ਪਾ ਦਿਓ, ਉਹ ਸੰਸਥਾ ਆਪੇ ਹੀ ਕਰ ਲਏਗੀ। ਕਿਉਂ ਭਾਈ? ਜੇ ਕੱਲ੍ਹ ਨੂੰ ਤੁਹਾਡਾ ਜੀਅ ਬਿਮਾਰ ਹੈ, ਘਰ ਦਾ ਭੱਜਦੇ ਉਹਨਾਂ ਨੂੰ ਲੈ ਕੇ ਹੋਸਪਿਟਲਾਂ 'ਚ, ਤਾਂ ਦਾਨ ਲੈ ਕੇ ਵੀ 10 ਮਿੰਟ ਭੱਜ ਲਓ, ਲੈ ਕੇ ਆਓ ਇੱਥੇ 10,000 ਰੁਪਏ ਤੁਹਾਨੂੰ। ਦੇਖੋ 20 ਪੇਸ਼ੈਂਟ ਦੀ ਤੁਸੀਂ ਹੈਲਪ ਨਾ ਕਰਗੇ, ਕੀ ਕੇਸ? PGI ਦਾ ਹੀ ਕਿਹਾ ਵਾ ਕਿ PGI ਜਾਣਗੇ ਬਾਪੂ ਜੀ, ਕਹਿੰਦੇ ਜੇ ਮੈਂ PGI ਜਾਣਾ ਪਿੱਛੋਂ ਰੋਟੀ ਪਾਣੀ ਦਾ ਔਖਾ ਨਾ, ਮੈਂ ਕਿਹਾ ਰਾਸ਼ਨ ਅਸੀਂ ਕੋਈ ਨਹੀਂ ਘਰੇ ਭੇਜ ਦਾਂਗੇ, ਤੁਸੀਂ PGI ਲੈ ਕੇ ਜਾਓ, ਇਲਾਜ ਕਰਾਓ। ਕੀ ਦਿੱਕਤ ਹੈ ਇਹਨਾਂ ਨੂੰ? ਇਹਨਾਂ ਦੇ ਭਾਜੀ ਪੇਟ 'ਚ ਦੇਖੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਜੇ ਮਤਲਬ ਜੇ ਉਹ ਸਹੂਲਤ ਵਧੀਆ ਕਰਨਗੇ ਤਾਂ ਉਹਨਾਂ ਦੀ ਤਾਰੀਫ ਕਰ ਦਾਂਗੇ, ਨਹੀਂ ਕਰਨਗੇ ਤਾਂ ਜਲੂਸ ਕਢਾ ਲੈਣਗੇ। ਉਹ ਮੇਰੀ ਰੋਟੀ ਤਾਂ ਚੱਲਦੀ ਨਹੀਂ ਉਹਨਾਂ ਦੇ ਸਰਕਾਰਾਂ ਦੇ ਹੱਥੋਂ ਕਿ ਬਈ ਮੈਂ ਉਹਨਾਂ ਦਾ ਲੋਕ ਹਾਂ, ਪਰ ਹਾਂ ਜੇ ਲੋਕ ਦੁਖੀ ਹੋਣਗੇ ਤਾਂ ਕੀ ਕਰਾਂਗੇ ਉਹਨਾਂ ਦਾ? ਭਾਜੀ ਇਹਨਾਂ ਨੂੰ ਦਵਾਈ ਲੈਤੀ ਹੈ, ਪੀ ਜੀ ਆਈ ਗਏ ਸੀ, ਡਾਕਟਰ ਕਹਿੰਦੇ ਘਰੇ ਸੇਵਾ ਕਰੋ ਵੀ ਦਵਾਈ ਨਾਲ ਹੀ ਚੱਲੂਗਾ ਸਿਸਟਮ, ਦਵਾਈ ਲੈਤੀ ਹੈ, ਇੱਕ ਮਿਲੀ ਨਹੀਂ ਉਹ ਲੈ ਦਿੰਦੇ ਹਾਂ ਬੱਕਰਾਓ। ਤੇ ਆਹ ਪੇਸ਼ੈਂਟ ਇਹਨਾਂ ਦਾ 25,000 ਵਾਲਾ ਆਪਰੇਸ਼ਨ ਆਪਾਂ ਨੇ ਏ ਐਸ ਜੀ 'ਚ 6,000 'ਚ ਕਰਾਇਆ ਸੀ। ਧੰਨਵਾਦ, ਠੀਕ ਹੋ ਤੁਸੀਂ? ਹਾਂਜੀ, ਇਹਨਾਂ ਨੇ ਇਹਨੂੰ ਅਡੋਪਟ ਕੀਤਾ ਹੋਇਆ ਕੁੜੀ ਨੂੰ। ਵਾਹਿਗੁਰੂ। ਇਹ ਵੀ ਬਿਮਾਰ ਹੋ ਗਈ ਆ, ਇਹ ਬਹੁਤ ਪਿਆਰ ਕਰਦੇ ਇਹਨੂੰ, ਦੱਸਦੇ ਸੀ ਇਹ, ਤੇ ਆਹ ਦਵਾਈ ਲੈਣੀ ਸੀ ਜਿਹੜਾ ਇਹਨਾਂ ਨੂੰ ਲੈਤੀ ਆ ਦਵਾਈ, ਇਹਨਾਂ ਦੀ ਕੱਲ੍ਹ ਆ ਜਾਊਗੀ ਸਵੇਰੇ ਦਵਾਈ ਭਾਜੀ, ਇੱਧਰ ਆਹੇ ਕੋਲੋਂ ਆਏ ਨੇ ਰਾਜਗੜ੍ਹ ਪਿੰਡ। ਤੁਹਾਨੂੰ ਕਿੰਨੇ ਦਾ ਡਾਕਟਰ ਨੇ ਆਪਰੇਸ਼ਨ ਦੱਸਿਆ ਸੀ? ਉਹ 25,000 ਮੰਗਿਆ ਸੀ ਉਹਨਾਂ ਨੇ। ਤੁਸੀਂ ਕਿੰਨੇ ਦਾ ਕਰਾਇਆ? 6,000। ਹੁਣ ਆ ਦੇਖੋ, ਆ ਐਗਜ਼ਾਮਪਲ ਨਹੀਂ ਲਾਈਵ, ਮਰੀਜ਼ ਨੇ ਆਪਰੇਸ਼ਨ ਪਤਾ ਕੀਤਾ 25,000 ਦਾ, ਅਸੀਂ ਕਰਾਇਆ 6,000 ਦਾ, ਔਰ ਉਹਦੇ ਨਾਲੋਂ ਵਧੀਆ ਕਰਾਇਆ, ਕਿਉਂਕਿ ਇੱਧਰ ਤਾਂ 46,000 ਮੰਗਿਆ ਹੋਇਆ। 46,000 ਰੁਪਏ ਮੰਗਿਆ ਯਾਰ ਲੋਕਾਂ ਨੂੰ, ਹੁਣ ਜਿੱਦਾਂ ਬਾਈ ਜਿਹਦਾ ਜਿਹੜਾ ਕਾਰੋਬਾਰ ਹੈ, ਜਿਹਦਾ ਉਹਨੂੰ ਐਕਸਪੀਰੀਅੰਸ ਹੈ, ਉਹਦੇ ਬਾਰੇ ਉਹਨੂੰ ਜ਼ਿਆਦਾ ਪਤਾ। ਹੁਣ ਸਾਡਾ ਸਾਰੀ ਦਿਹਾੜੀ ਡਾਕਟਰਾਂ ਨਾਲ ਹੀ ਵਾਹ ਪੈਂਦਾ, ਸਾਨੂੰ ਪਤਾ ਕਿ ਕਿਹੜੇ ਡਾਕਟਰ ਦੇ ਸਰੀਰ ਤੇ ਕਿੰਨੇ ਵਾਲ ਨੇ, ਪਤਾ ਹੈ ਕਿੰਨੀ ਕੁ ਕਾਦ ਦਾ ਮਾਲਕ ਹੈ, ਕਿਹੜਾ ਡਾਕਟਰ ਸੇਵਾ ਵਾਲਾ ਸਾਨੂੰ ਇਹ ਵੀ ਪਤਾ, ਕਿਹੜਾ ਲੋਕਾਂ ਦੇ ਦਿਮਾਗ ਨਾਲ ਖੇਲਦਾ ਉਹਨੂੰ ਉਹ ਵੀ ਪਤਾ, ਕਿਉਂਕਿ ਜਦੋਂ ਕੋਈ ਬੰਦਾ ਬਿਮਾਰ ਹੁੰਦਾ ਨਾ, ਉਹਦੇ ਮਾੜੀ ਜਿਹੀ ਇੱਥੇ ਦਰਦ ਵੀ ਹੋ ਜਾਵੇ ਉਹ ਡਰ ਜਾਂਦਾ, ਉਹ ਕਹਿੰਦਾ ਯਾਰ ਜਿਹੜਾ ਮੈਂ ਇੰਨਾ ਰੁਪਈਆ ਕਮਾਇਆ ਨੇ ਸਾਲਾਂ 'ਚ ਕਿਸੇ ਕੰਮ ਦਾ, ਜੇ ਮੈਂ ਮਰੀ ਗਿਆ ਜਾਂ ਮੇਰਾ ਜਵਾਕ ਮਰ ਗਿਆ, ਫਿਰ ਉਹ ਕੀ ਕਰਦਾ, ਉਹ ਸਾਰੀ ਪ੍ਰੋਪਰਟੀ ਆਪਣੀ ਉਸ ਮਰੀਜ਼ ਤੇ ਲਾਣ ਨੂੰ ਤਿਆਰ ਹੋ ਜਾਂਦਾ, ਤੇ ਇਸੇ ਡਰ ਨੂੰ, ਇਸੇ ਚੀਜ਼ ਨੂੰ ਡਾਕਟਰ ਕੈਸ਼ ਕਰਦੇ ਨੇ। ਡਾਕਟਰ ਪਹਿਲਾਂ ਡਰਾਉਂਦੇ ਨੇ ਕਿ ਦੇਖ ਲੈ ਕੁਛ ਵੀ ਹੋ ਸਕਦਾ, ਉਹ ਇੰਨੀ ਕੁ ਗੱਲ ਕਹਿੰਦੇ ਨੇ, ਉਹ ਬੰਦਾ ਕਹਿੰਦਾ ਯਾਰ ਮੇਰਾ ਕਮਾਇਆ ਕੀ ਫਾਇਦਾ ਜੇ ਮੇਰੇ ਜਵਾਕ ਤੇ ਨਾ ਲੱਗਿਆ, ਬਸ ਉੱਥੋਂ ਬਿਜ਼ਨਸ ਸ਼ੁਰੂ ਹੁੰਦਾ ਲੱਖਾਂ ਕਰੋੜਾਂ ਦਾ। ਇਹਨਾਂ ਨੂੰ ਆਪਣੇ ਇਹੀ ਕਿਹਾ ਵੀ ਸਾਡਾ ਨਾਂ ਨਾ ਲਿਓ, ਇਹ ਤਾਂ ਡਿਊਟੀ ਕਰਨੀ ਆ, ਉਹ ਹਿਸਾਬ ਲਾ ਲਓ ਆਪ ਹੀ ਯਾਰ। ਬਾਈ ਛੱਡੋ, ਮੈਨੂੰ ਪਰਮਾਤਮਾ ਕਸਮ, ਆਪਣੇ ਮਾਂ ਬਾਪ ਦੀ ਕਸਮ, ਮੈਂ ਤੁਹਾਨੂੰ ਅਸਲੀ ਘਟਨਾ ਦੱਸਦਾ। ਥੋੜ੍ਹੇ ਦਿਨ ਪਹਿਲਾਂ ਨਾ ਇੱਕ ਸਾਡੇ ਦੋਸਤ ਦਾ ਐਕਸੀਡੈਂਟ ਹੋ ਗਿਆ, ਦੋਸਤ ਵੀ ਕਹਦਾ ਅਨਨੋਨ ਬੰਦਾ, ਉਹਦਾ ਐਕਸੀਡੈਂਟ ਹੋ ਗਿਆ, ਅਸੀਂ ਗਏ ਹੋਸਪਿਟਲ ਨੂੰ ਚੱਕ ਕੇ, ਬੜੇ ਵੱਡੇ ਹੋਸਪਿਟਲ, ਮੈਂ ਉਹਨੂੰ ਪੁੱਛਿਆ ਬਾਹਰੋਂ, ਕਹਿੰਦਾ ਬਾਈ ਮੈਂ ਸਵੀਪਰ ਹਾਂ ਅੰਦਰ, ਅਤੇ ਮੈਂ ਡਾਕਟਰਾਂ ਨਾਲ ਮੇਰੀ ਵਧੀਆ, ਅਤੇ ਉਹਨੇ ਅੰਦਰੋਂ ਗੱਲ ਗੁੱਲ ਕਰਕੇ ਮੈਨੂੰ ਦੱਸਿਆ, ਕਹਿੰਦਾ ਬਾਈ ਇੱਥੋਂ ਲੈ ਜਾਓ, ਸਾਡਾ ਬਿੱਲ ਬਣਨਾ, ਕਹਿੰਦਾ ਗੱਲ ਨਾ ਕਰਿਓ, ਮੈਂ ਤੁਹਾਡਾ ਫੈਨ ਹਾਂ। ਹੁਣ ਉਹ ਸਿਸਟਮ ਦੇ ਖਿਲਾਫ਼ ਨਹੀਂ ਬੋਲ ਸਕਦਾ, ਮੈਨੂੰ ਕੋਈ ਡਰ ਨਹੀਂ, ਮੈਂ ਕਿਹੜਾ ਵਿਕਿਆ ਹੋਇਆ, ਕੋਰਾ ਬੋਲਦੇ ਹਾਂ ਲਾਈਵ ਹੋ ਕੇ, ਹਾਂ ਬਾਈ ਇੱਦਾਂ ਇੱਦਾਂ ਗੱਲ ਬਾਪੂ ਜੀ ਦਾ ਜੋੜੇ ਪੁਲ ਤੋਂ ਸੀਗਾ, ਇਹਨਾਂ ਨੂੰ ਸਿਵਲ ਬਲੈਸ ਦੀ, ਇਹ ਠੀਕ ਹੋ ਗਿਆ, ਪੇਸ਼ੈਂਟ ਠੀਕ ਹੋ ਰਿਹਾ, MRI ਦੁਆਰਾ ਲਿਖਿਆ, ਤੇ ਥੈਂਕ ਯੂ ਵੀ ਕਰਨਾ ਸੀ, ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਥੈਂਕ ਯੂ, ਇਹਨੂੰ ਆਸ਼ੀਰਵਾਦ ਦਿਓ, ਲੱਗਾ ਰਹੇ, ਇਹਦੀ ਪਰਮਾਤਮਾ ਸਿਚੁਏਸ਼ਨ ਐਸੀ ਬਣਾਈ ਰੱਖੇ ਕਿ ਸੇਵਾ ਨਾ ਛੱਡੇ ਕਦੀ। ਬਾਕੀ ਠੀਕ ਹੈ ਬਾਈ, ਤੁਹਾਡਾ ਪੀ ਜੀ 'ਚ ਕਰਾਵਾਂਗੇ ਫ੍ਰੀ, ਮੈਂ ਵੀਡੀਓ ਦੇ ਰਾਹੀਂ ਵੀ ਰਿਕੁਐਸਟ ਕੀਤੀ ਲੋਕਾਂ ਨੂੰ ਕਿ ਚੰਡੀਗੜ੍ਹ ਇਹਨਾਂ ਦਾ ਪੇਸ਼ੈਂਟ ਉੱਥੇ ਮਿਲੇਗਾ ਡਾਇਰੈਕਟ, ਅਤੇ ਜਾ ਕੇ ਡਾਇਰੈਕਟ ਹੈਲਪ ਕਰੋ ਯਾਰ, ਤੁਸੀਂ ਸਾਨੂੰ ਅਫਰ ਹੀ ਨਾ ਕਰੋ। ਹੁਣ ਜਦੋਂ ਤੁਹਾਨੂੰ ਮਰੀਜ਼ ਹੀ ਡਾਇਰੈਕਟ ਮਿਲਾਤਾ, ਹੁਣ ਇਸ ਤੋਂ ਟਰਾਂਸਪੇਰੈਂਟ ਅਤੇ ਪਾਰਦਰਸ਼ੀ ਕੰਮ ਤਾਂ ਕੋਈ ਹੋਰ ਹੋ ਹੀ ਨਹੀਂ ਸਕਦਾ ਨਾ, ਨਾ ਸਾਡੀ ਸੰਸਥਾ ਦਾ ਅਕਾਊਂਟ ਨੰਬਰ ਜਿਹੜਾ ਮੈਂ ਕਹਿੰਦਾ ਤੁਸੀਂ ਮੈਨੂੰ ਦਿਓ, ਜੇ ਕਿਸੇ ਨੇ ਆ ਕੇ ਮੈਨੂੰ ਫੜਾਏ ਨੇ ਮੈਨੂੰ ਮਿਲ ਲਓ ਪੈਸੇ। ਅਸੀਂ ਕੋਈ ਕਿਸੇ ਤਰ੍ਹਾਂ ਦਾ ਲੋਕਾਂ ਕੋਲ ਦਾਨ ਨਹੀਂ ਲੈਂਦੇ, ਅਸੀਂ ਡਾਇਰੈਕਟ ਪੇਸ਼ੈਂਟਾਂ ਨਾਲ ਮਿਲਵਾਉਂਦੇ ਹਾਂ। ਜਿੱਦਾਂ ਹੁਣ ਸਿਵਲ ਦੇ ਵਿੱਚ ਇਸ਼ੂ ਰੋਜ਼ ਬੈਠਦਾ, ਇੱਥੇ 500-500 ਰੁਪਏ ਦੇ ਕਰਕੇ ਕਈ ਵਾਰ ਮਰੀਜ਼ 3-3 ਦਿਹਾੜੀਆਂ 'ਤੇ ਖਰਾਬ ਕਰ ਦਿੰਦੇ। ਅਲਟਰਾਸਾਊਂਡ ਦੀ ਡੇਟ ਸਿਵਲ ਦੇ ਵਿੱਚੋਂ ਹਫ਼ਤੇ ਦੀ ਮਿਲ ਰਹੀ ਹੈ, ਦੱਸੋ ਕਿੱਥੇ ਬੰਦਾ ਮਰੇ? ਹਫ਼ਤੇ ਬਾਅਦ ਜੇ 400 ਰੁਪਏ ਦੀ ਉਹਦੀ ਅਲਟਰਾਸਾਊਂਡ ਹੋ ਗਈ, ਮਤਲਬ 4 ਦਿਨ ਉਹ ਤੜਫਦਾ ਰਹੇਗਾ। ਇਹ ਪੁੱਛੋ ਹੈਲਥ ਸਿਸਟਮ ਨੂੰ, ਸਾਡੇ 2.5 ਮਹੀਨੇ ਹੋ ਗਏ ਸਰਕਾਰ ਬਣੇ, ਹਾਲ ਕੀ ਹੈ ਹਜੇ ਹੋਸਪਿਟਲਾਂ ਦਾ, ਇਹ ਤਾਂ ਜਾ ਕੇ ਹੋਸਪਿਟਲਾਂ 'ਚੋਂ ਪਤਾ ਲੱਗੇਗਾ। ਘਰ ਬਹਿ ਕੇ ਤਾਂ ਏਸੀ ਚਲਾ ਕੇ ਮੇਰੇ ਵਾਂਗੂ ਜਿੰਨਾ ਮਰਜ਼ੀ ਬੋਲੀ ਚੱਲੋ, ਹਮਾਰੀ ਸਰਕਾਰ ਨੇ ਇਹ ਕਰ ਦਿਆ, ਇਹ ਅਨਾਊਂਸਮੈਂਟ ਕਰ ਦੀ, ਅਨਾਊਂਸਮੈਂਟ ਕਰਨ ਨੂੰ ਕੀ ਮੈਂ ਕਰੀ ਜਾਂਦਾ? ਮੈਂ ਕਹਿ ਦਿੰਦਾ ਘਰ ਬੈਠੇ ਕਿ ਸਾਡੀ ਸੰਸਥਾ ਰੋਜ਼ ਦੇ 5,000 ਲੋਕਾਂ ਦਾ ਇਲਾਜ ਕਰਾ ਰਹੀ ਹੈ, ਪ੍ਰੂਫ ਕੀ ਹੈ? ਲੋਕ ਕਹਿੰਦੇ ਨੇ ਗੁਪਤ ਦਾਨ ਕਰੋ, ਬਾਈ ਪਤਾ ਨਾ ਲੱਗੇ, ਉਹ ਤਾਂ ਫਿਰ ਉਹ ਗੱਲ ਹੋ ਗਈ ਮੈਂ ਗੁਪਤ ਦਾਨ ਕਰਕੇ ਆਇਆ ਹੋਣੀ 50 ਕਰੋੜ ਰੁਪਇਆ, ਕਿਉਂਕਿ ਜਦ ਹੈ ਹੀ ਗੁਪਤ, ਉਹ ਬੰਦਾ ਕਹਿੰਦਾ ਕਿਹਨੂੰ ਕੀਤਾ 50 ਕਰੋੜ, ਇਹੀ ਤਾਂ ਦੱਸਣਾ ਨਹੀਂ। ਅੱਛਾ ਕਿੱਥੇ ਕੀਤਾ, ਇਹੀ ਤਾਂ ਦੱਸਣਾ ਨਹੀਂ। ਮਾਮਾ ਜੇ ਤੂੰ 50 ਕਰੋੜ ਰੁਪਇਆ ਦੇ ਕੇ ਆਇਆ ਨਾ, ਤਾਂ 50 ਕਰੋੜ ਰੁਪਏ ਦੇ ਵਿੱਚ ਤੂੰ ਹਜ਼ਾਰਾਂ ਜਾਨਾਂ ਲੋਕਾਂ ਦੀਆਂ ਬਚਾ ਸਕਦਾ, ਹਜ਼ਾਰਾਂ ਲੋਕਾਂ ਦੇ ਘਰ ਉੱਜੜਨੋਂ ਬਚਾ ਸਕਦਾ, ਪਰ ਲੋਕਾਂ ਦੀ ਬਸ ਉਹੀ ਤੁਹਾਨੂੰ ਪਤਾ ਆਦਤ ਹੈ। ਹੋਰ ਕਿਹੜੇ ਪੇਸ਼ੈਂਟ ਇਸ਼ੂ ਜੀ? ਕਿਸੇ ਨੂੰ ਕੋਈ ਦਿੱਕਤ ਆ ਰਹੀ ਸਿਵਲ ਦੇ ਵਿੱਚ? ਕੀ ਦਿੱਕਤ ਆ ਰਹੀ ਇੱਥੇ? ਕੀ ਹੈ ਭੈਣੇ ਤੁਹਾਡਾ? ਕਰਾਓ ਕਰਾਓ ਇਲਾਜ ਕਰਾਓ ਇਹਨਾਂ ਦਾ। ਕਿਹੜਾ ਪੇਸ਼ੈਂਟ ਲੇਟਿਆ ਦਿਖਾਓ? ਅੱਛਾ, ਸਾਰੇ ਟੈਸਟ ਲਿਖਦੇ ਹੋ ਜਿਹੜੇ ਮਾਤਾ ਜੀ ਆਏ ਨੀ ਕੱਲ? ਹਾਂਜੀ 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 ਹਾਂਜੀ। ਕਿੱਧਰ ਗਿਆ ਮੇਰੀ? ਸਿਟੀ ਸਕੈਨ
ਸਵੇਰ ਦਾ ਉਹ ਮਤਲਬ ਕਿ ਖਾਲੀ ਪੇਟ ਆਇਆ ਠੀਕ ਹੋ ਮਾਤਾ ਜੀ ਤੁਹਾਡੇ ਕੀ ਲੱਗਦੇ ਪੇਸ਼ੈਂਟ ਕਿੰਨੀ ਉਮਰ ਹੈ 23 ਸਾਲ ਲੈ 23 ਸਾਲ ਦਾ ਜਵਾਨ ਮੁੰਡਾ ਹਾਲ ਦੇਖੋ ਕੀ ਹੋਇਆ ਹਾਂਜੀ ਆਪ ਕਿਉਂ ਕੀ ਹੁਆ ਕਿਉਂ ਚੱਲਾ ਰਹੇ ਹੋ ਕੀ ਹੁਆ ਉਹ ਪਤਾ ਕੀ ਗੱਲ ਵੀਰੇ ਸੁਬਹ 8 ਵਜੇ ਸਾਈਂ ਮੈਂ ਸਰ ਤੇ ਮੇਰਾ ਆਦਮੀ ਨਹੀਂ ਹੈ ਬੱਚੇ ਹੈ ਨਹੀਂ ਦਿੱਕਤ ਕੀ ਆ ਰਹੀ ਹੈ ਮੈਂ ਸਰੀਰ ਮੈਂ ਪਰੇਸ਼ਾਨੀ ਹੈ ਮਤਲਬ ਚੈੱਕ ਕਰਵਾ ਲਿਆ ਹਾਂਜੀ ਕਿਆ ਨਾਮ ਹੈ ਇਹ ਕਰਵਾਈਏ ਜੀ ਜੀ ਸਰ ਅੱਛਾ ਕੀ ਬੋਲ ਰਹੇ ਡਾਕਟਰ ਉਹ ਕਹ ਰਹੇ ਕਦੀ ਸਵੇਰ ਸੇ ਦੌੜਾ ਰਹੇ ਕਦੀ ਉਧਰ ਜਾਓ ਕਦੀ ਉਧਰ ਜਾਓ ਨਾ ਦਵਾਈ ਦੇ ਰਹੇ ਨਾ ਕੁਝ ਇਹ ਦਵਾਈ ਲਿਖ ਕੇ ਤੋ ਦਈਏ ਜੀ ਆਪ ਦਵਾਈ ਲਓ ਵਾਹਾਂ ਸੇ ਫ੍ਰੀ ਮੇ ਮਿਲ ਰਹੀ ਹੈ ਨਹੀਂ ਫ੍ਰੀ ਮੇ ਤੋ ਮਿਲੇ ਉਹ ਕਹੇ ਉੱਥੇ ਜਾਓ ਉਹ ਕਹੇ ਉੱਥੇ ਜਾਓ ਬੇਟਾ ਦੱਸੋ ਇਹ ਕਿਉਂ ਕਰ ਰਹੇ ਨੇ ਕਿਉਂ ਦਿੱਕਤ ਆ ਰਹੀ ਹੈ ਸਰ ਸਾਡੀ ਉਹੀ ਪ੍ਰੋਬਲਮ ਆ ਦਿਲ ਜੋ ਛੁੱਟੀ ਜਾਂਦੀ ਆ ਉਹ ਮੰਗ ਰਹੀ ਆ ਬਾਰ ਬਾਰ ਮੰਗ ਰਹੀ ਆ ਡਿਪਾਰਟਮੈਂਟ ਤੇ ਕਿੰਨੇ ਦਿਨ ਤੋਂ ਛੁੱਟੀ ਰੁਕੀ ਵੀ ਤੁਹਾਡੀ ਛੁੱਟੀ ਸਾਨੂੰ ਅੱਜ ਉਹਨਾਂ ਨੇ ਕਿਹਾ ਟਾਂਗੇ ਖਲਾਣ ਨੂੰ ਤੇ ਪੈਸੇ ਉਹ ਮੰਗ ਰਹੇ ਮਰੀਜ਼ ਕਿੱਥੇ ਆ ਮਰੀਜ਼ ਉੱਪਰ ਹੀ ਆ ਘਰ ਗਏ ਸੀ ਕਿ ਕੱਲ ਸਾਡੀ ਘਰ ਹੋ ਗਈ ਇਨਕੁਆਇਰੀ ਹੋਈ ਹਾਂ ਕੀ ਕਹਿੰਦੀ ਘਰ ਦੀ ਇਨਕੁਆਇਰੀ ਘਰ ਆਪਣੇ ਭਾਜੀ ਕਮਾਈ ਦਾ ਸਾਧਨ ਹੈ ਸਾਰਾ ਕੁਝ ਹੈ ਬਸ 6000 ਰੁਪਏ ਦੇ ਸਕਦੇ ਹਾਂ 6000 ਰੁਪਏ ਤੁਸੀਂ ਕਰ ਸਕਦੇ ਹੋ ਨਹੀਂ ਸਾਜੀ ਹੁੰਦਾ ਤੇ ਮੈਂ ਹੁਣ ਨੂੰ ਜਮਾ ਨਾ ਕੀ ਕਰੇ ਕਮਾਈ ਦਾ ਸਾਧਨ ਕੀ ਤੁਹਾਡੇ ਕਮਾਈ ਦੇਦੇ ਸਰ ਅੱਗੇ ਮੈਂ ਵੀ ਫੈਕਟਰੀ 'ਚ ਕੰਮ ਕਰਦੀ ਇਹ ਬੇਟਾ ਵੀ ਕਰਦਾ ਸੀਗਾ ਇਸ ਕਰਕੇ ਅਸੀਂ 7000 'ਚ ਹੁਣ ਤੱਕ ਤੁਹਾਡੇ ਹਸਪੀਟਲਾਂ 'ਚ ਪੈਸੇ ਕਿੰਨੇ ਲੱਗ ਚੁੱਕੇ ਜੇਬ 'ਚੋਂ ਮੇਰੇ ਜਾਂਗੇ ਪਰਚੀਆਂ ਪੂਰਚੀਆਂ ਤੇ ਲੱਗਦੇ ਸੀ ਕਿੰਨਾ ਕ ਆਈਡੀਆ ਕਿੰਨਾ 2 4 5 10 ਹਜ਼ਾਰ 20 ਹਜ਼ਾਰ ਕਿੰਨਾ ਲੱਗਿਆ ਝੂਠ ਬੋਲਾਂ ਮੇਰਾ ਤਾਂ ਸਿਰਫ 1300 ਰੁਪਇਆ ਲੱਗਾ ਹੋਇਆ ਮੈਂ ਮਜਬੂਰ ਬਹੁਤ ਚਲੋ ਸਾਡੇ ਕੋਲ ਕੋਈ ਜੇ ਆਇਆ ਡੋਨਰ ਤੁਹਾਡੀ ਜ਼ਰੂਰ ਹੈਲਪ ਕਰਾਂਗੇ ਹਾਂਜੀ ਆਪਕਾ ਕਿਹਾ ਜੀ ਬਾਜੀ ਮੇਰਾ ਬੇਟਾ ਦਾਖਲਾ ਕਰਾਲ ਤੁਹਾਨੂੰ ਪਹਿਲੇ ਵੀ ਦੱਸਿਆ ਕੀ ਹੋਇਆ ਪਤਾ ਨਹੀਂ ਤਾਂ ਕੁਝ ਨਹੀਂ ਸਮਝ ਆਉਂਦਾ ਨਹੀਂ ਦਾ ਤੇਰਾ ਦੀ ਬੌਂਡਿੰਗ ਕਰਾ ਨਹੀਂ ਬੇਟਾ ਕੋਈ ਦਿੱਕਤ ਆ ਰਹੀ ਇਲਾਜ ਦੀ ਦਵਾਈਆਂ ਦੱਸਿਆ ਸੀ ਉਹ ਕਹਿੰਦੇ ਵੀ ਇੱਥੇ ਕੁਝ ਨਹੀਂ ਹੈਗਾ ਮੁੰਡਾ ਠੀਕ ਹੈ ਤੇ ਕੋਈ ਦਰਦ ਨਹੀਂ ਹੈਗੀ ਕੋਈ ਫਿਰ ਕੁਝ ਨਹੀਂ ਆ ਰਿਹਾ ਉਹ ਰਾਤ ਦਾ ਫਿਰ ਅਸੀਂ ਦਾਖਲ ਕੀਤਾ ਆ ਉਹਨੂੰ ਫਿਰ ਬੇਟਾ ਮੈਨੂੰ ਦੱਸੋ ਮੇਰੇ ਲਈ ਸੇਵਾ ਕੋਈ ਦਵਾਈਆਂ ਦੀ ਦਿੱਕਤ ਆ ਰਹੀ ਕੋਈ ਇਲਾਜ ਦੀ ਦਿੱਕਤ ਮੁੰਡੇ ਨੂੰ ਚੰਗੀ ਤਰ੍ਹਾਂ ਚੈੱਕ ਕਰੇ ਡਾਕਟਰ ਚੰਗੀ ਤਰ੍ਹਾਂ ਚੈੱਕ ਕਰਦੇ ਸਿਵਲ ਕੁਝ ਨਹੀਂ ਇਦਾਂ ਨਾ ਕਿ 3-4 ਮਹੀਨੇ ਤੋਂ ਉਹਦੇ ਲਗਾਤਾਰ ਆਉਂਦੇ ਆ ਟੈਸਟ ਕਰਵਾ ਦੇ ਟੈਸਟ ਕੁਝ ਨਹੀਂ ਦਿਸਦਾ ਪਿਆ ਹੈਗਾ ਚਲੋ ਇੱਕ ਵਾਰੀ ਫਿਰ ਆਪਾਂ ਪੀਜੀ ਚੰਡੀਗੜ੍ਹ ਤੋਂ ਚੈੱਕ ਕਰਾ ਲਈਏ ਇਹਦੇ ਤੋਂ ਵਧੀਆ ਡਾਕਟਰਾਂ ਕੋਲ ਚੱਲ ਜਾਂਦੇ ਪੀਜੀ ਚੰਡੀਗੜ੍ਹ ਉੱਥੋਂ ਚੈੱਕ ਕਰਾ ਲੈਣੇ ਤਾਂ ਪਤਾ ਲੱਗਿਆ ਮੁੰਡੇ ਦੇ ਅੰਦਰ ਕਿਉਂਕਿ ਉਹੀ ਕੱਲਾ ਕਮਾਂਦਾ ਹੋਰ ਕੋਈ ਹੈ ਨਹੀਂ ਕੋਈ ਨਹੀਂ ਕਰਾ ਦਿੰਦੇ ਤੁਸੀਂ 5 ਮਿੰਟ ਬੈਠੋ ਜੀ ਪਾਪਾ ਗੁੜੀਆ ਵੀ ਮੇਰੇ ਕੋਲ ਹੀ ਆਈ ਜਾਂਦਾ ਹਸਬੰਡ ਵੀ ਕੋਈ ਨਹੀਂ ਕਰਾ ਦਿੰਦੇ ਕਰਾ ਦਿੰਦੇ ਕਰਾ ਦਿੰਦੇ ਕਰਾ ਦਿੰਦੇ ਤੁਹਾਡਾ ਕੀ ਆਂਟੀ ਜੀ ਤੁਸੀਂ ਕੀ ਅੱਛਾ ਉਹਨਾਂ ਨਾਲੋਂ ਕੋਈ ਨਹੀਂ ਕਰਾਓ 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 ਠੀਕ ਹੈ ਯਾਰ ਜਿੰਨਾ ਕੁ ਕਰੀ ਜਾਂਦੇ ਆ ਜਿੰਨਾ ਕੁ ਹੋਈ ਜਾਂਦਾ ਕਰੀ ਜਾਂਦੇ ਆ ਮੇਰੀ ਟੀਮ ਧੰਨ ਹੈ ਏਕ ਜ਼ਰੀਆ ਦੀ ਟੀਮ ਜਿਹੜੀ ਲੱਗੀ ਰਹਿੰਦੀ ਇੱਥੇ ਸਵੇਰੇ ਸ਼ਾਮ ਜਿੰਨਾ ਹੋ ਸਕੇ ਕਰੀ ਜਾ ਰਹੇ ਆ ਬਸ ਇਹ ਹੈ ਕਿ ਚਲੋ ਇੰਨਾ ਨਹੀਂ ਕਰ ਪਾ ਰਹੇ ਫਿਰ ਵੀ ਜਿੰਨਾ ਕੁ ਟੀਮ ਕਰ ਪਾ ਰਹੀ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਲੋ ਲੱਗੇ ਰਹੀਏ ਬਾਕੀ ਮੈਂ ਤਾਂ ਇਹੀ ਕਹਿੰਦਾ ਕਿ ਬਈ ਲੁਧਿਆਣਾ ਸ਼ਹਿਰ ਬਹੁਤ ਵੱਡਾ ਅਤੇ ਆਇਆ ਕਰੋ ਦੇਖਿਆ ਕਰੋ ਕੀ ਸਿਸਟਮ ਹੈ ਕਿੱਦਾਂ ਕੀ ਚੱਲ ਰਿਹਾ ਅਸੀਂ ਕਿਹੜਾ ਤੁਹਾਨੂੰ ਕਹਿੰਦੇ ਕਿ ਸਾਡੇ ਪੇਟੀਐਮ 'ਚ ਪੈਸੇ ਪਾ ਦਿਓ ਆ ਚੀਜ਼ਾਂ ਦੇਖ ਕੇ ਅਸੀਂ ਤਾਂ ਕਹਿੰਦੇ ਹੀ ਨਹੀਂ ਅਸੀਂ ਤਾਂ ਕਹਿੰਦੇ ਟਾਈਮ ਕੱਢੋ ਸਵੇਰੇ 2-3 ਘੰਟੇ ਅਸੀਂ ਇੱਥੇ ਸਿਵਲ ਮਿਲਦੇ ਹਾਂ ਸ਼ਾਮ ਨੂੰ 2-3 ਘੰਟੇ ਅਸੀਂ ਮੋਲਟਾਊਨ ਮਿਲਦੇ ਹਾਂ ਤੁਹਾਡੀ ਕੋਈ ਸੁਜੈਸ਼ਨ ਹੈ ਤੁਸੀਂ ਦਾਨ ਕਰਨਾ ਚਾਹੁੰਦੇ ਹੋ ਕੁਝ ਵੀ ਕਰਨਾ ਚਾਹੁੰਦੇ ਹੋ ਸਾਨੂੰ ਮਿਲੋ ਬਾਕੀ ਇਸ਼ੂ ਭਰਾ ਸਾਡਾ ਦੇਖੋ ਵਿਚਾਰਾ ਲੱਗਿਆ ਰਹਿੰਦਾ ਸਵੇਰੇ ਸ਼ਾਮ ਤੁਹਾਡਾ ਕੀ ਆਂਟੀ ਜੀ ਮਿਲ ਗਈ ਦਵਾਈ ਤੁਹਾਨੂੰ ਕਿਹੜੀ ਦਵਾਈ ਨਹੀਂ ਮਿਲੀ ਕਿੰਨੀਆਂ ਮਿਲ ਗਈਆਂ ਕੋਈ ਲੈ ਦਿੰਦੇ ਬਾਕੀ ਵੀ ਲੈ ਦਿੰਦੇ ਇੱਕ ਸਿਵਲ ਦੇ ਵਿੱਚ ਜਦੋਂ ਕੋਈ ਦਵਾਈ ਨਹੀਂ ਮਿਲਦੀ ਹੁੰਦੀ ਤਾਂ ਇੱਥੇ ਮੋਦੀ ਜਿਹੜਾ ਜਨ ਸ਼ੋਧੀ ਸੈਂਟਰ ਖੁੱਲ੍ਹਿਆ ਹੋਇਆ ਉੱਥੋਂ ਦਵਾਈਆਂ ਲਿਆ ਕਰੋ ਸਸਤੀਆਂ ਮਿਲਦੀਆਂ ਨਾਲੇ ਸਰਕਾਰ ਵੱਲੋਂ ਬਣੀਆਂ ਹੋਈਆਂ ਦਵਾਈਆਂ ਹੈਗੀਆਂ ਅਤੇ ਬਾਕੀ ਕੋਈ ਸੁਜੈਸ਼ਨ ਹੈਗੀ ਹੈ ਤਾਂ ਸਾਨੂੰ ਜ਼ਰੂਰ ਆ ਕੇ ਦਿਆ ਕਰੋ ਇਸ਼ੂ ਭਰਾ ਸਾਡਾ ਲੱਗਿਆ ਹੋਇਆ ਸਵੇਰ ਦੇ 40-50 ਪੇਸ਼ੈਂਟ ਦੇਖ ਚੁੱਕਾ ਇੱਥੇ ਸਾਡੀ ਟੀਮ ਬੈਠਦੀ ਹੈ ਰੋਜ਼ ਆਓ ਅਤੇ ਆ ਕੇ ਇੱਥੇ ਆਪਣੀਆਂ ਆਪਣੀਆਂ ਸੁਜੈਸ਼ਨਸ ਦਿਓ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਪੂ ਜੀ ਕੀ ਹਾਲ ਹੈ ਬਾਪੂ ਠੀਕ ਹੋ ਅੰਕਲ ਨੂੰ ਅੱਖਾਂ ਦੀ ਪ੍ਰੋਬਲਮ ਹੈ ਅਤੇ ਇਹਨਾਂ ਦਾ ਅੱਖਾਂ ਚੱਲਿਆ ਮਾਤਾ ਜੀ ਨੂੰ ਸੁਣਦਾ ਨਹੀਂ ਗਾ ਅਤੇ ਹੁਣ ਡਾਕਟਰ ਇਹ ਟੈਸਟ ਕਰਵਾ ਕੇ ਆਪਾਂ ਹੀ ਟੈਸਟ ਕਰਵਾਇਆ ਸੀਗਾ ਅਤੇ ਹੁਣ ਡਾਕਟਰ ਨੇ ਮਸ਼ੀਨ ਲੈ ਕੇ ਦਿੱਤੀ ਕਰ ਦੇ ਲਗਾਉਣਾ ਕਿੰਨੇ ਦੀ ਮਸ਼ੀਨ 16,000 ਦੀ 18,500 ਦੀ ਉਹ ਕਹਿੰਦਾ 13,500 ਦੀ ਦੇ ਦੂੰਗਾ ਗੰਨਾ 'ਚ ਸੁਣਨ ਵਾਲੀ ਮਸ਼ੀਨ ਲੱਗਣੀ ਹੈ ਭਾਈ ਅਤੇ ਬਾਪੂ ਜੀ ਤੁਹਾਡੇ ਬੱਚੇ ਕਿੰਨੇ ਜਵਾਕ ਹੈ ਕਿੰਨੇ ਜਵਾਕ ਹੈ ਤੁਹਾਡੇ ਬੱਚੇ ਕਿੰਨੇ ਆ ਦੋ ਮੁੰਡੇ ਆ ਕੀ ਮੁੰਡੇ ਪੁੱਛਦੇ ਨਹੀਂ ਤੁਸੀਂ ਕੁੜੀ ਕੋਲ ਰਹਿੰਦੇ ਹੋ ਕਿਉਂ ਆਹ ਦੇਖੋ ਯਾਰ ਆਹ ਗੱਲ ਮੈਂ ਸੁਣਨੀ ਆ ਆਹ ਜ਼ਰੂਰ ਸ਼ੇਅਰ ਕਰਿਓ ਧੀਆਂ ਵਾਲੇ ਸ਼ੇਅਰ ਕਰਿਓ ਕਿਉਂਕਿ ਧੀਆਂ ਨੂੰ ਪਿਆਰ ਕਰਨ ਵਾਲੀ ਇਹ ਗੱਲ ਸਮਝ ਸਕਦੇ ਆ ਅਤੇ ਜਿਹੜੇ ਹਾਂਜੀ ਬਾਪੂ ਜੀ ਦੋ ਮੁੰਡੇ ਤੁਹਾਨੂੰ ਪੁੱਛਦੇ ਨਹੀਂ ਤਾਂ ਤੁਸੀਂ ਧੀ ਕੋਲ ਰਹਿੰਦੇ ਹੋ ਕਿਆ ਬਾਤ ਸਾਡੇ ਵਾਲੇ ਫਿਰ ਹਜੇ ਮੂੰਹ ਚੱਕ ਕੇ ਮੁੰਡਿਆਂ ਨੂੰ ਹੀ ਕੁੜੀਆਂ ਨੂੰ ਅੱਜ ਵੀ ਕੁੱਖਾਂ 'ਚ ਮਾਰਿਆ ਜਾ ਰਿਹਾ ਕੁੜੀਆਂ ਨੂੰ ਅੱਜ ਵੀ ਘੱਟ ਸਮਝਿਆ ਜਾ ਰਿਹਾ ਔਰ ਕਹਿੰਦੇ ਕਿ ਦ ਵਰਲਡ ਵਿਲ ਚੇਂਜ ਵਿਦ ਅਵਰ ਐਗਜ਼ਾਮਪਲ ਨਾਟ ਵਿਦ ਅਵਰ ਓਪੀਨੀਅਨ ਸਭ ਤੋਂ ਤਗੜੀ ਐਗਜ਼ਾਮਪਲ ਜਿਹੜਾ ਕਹਿੰਦਾ ਬਾਈ ਅੰਕਲ ਕਹਿੰਦੇ ਮੈਂ ਕੁੜੀ ਕੋਲ ਰਹਿੰਦਾ ਆਪਣੀ ਦੇਖੋ ਜਿਹੜਾ ਸਮਾਜ ਅੱਜ ਕੁੜੀਆਂ ਨੂੰ ਪਿੱਛੇ ਸਮਝਦਾ ਜਾਂ ਘੱਟ ਸਮਝਦਾ ਤੇ ਉਹ ਬਾਪੂ ਕੁੜੀਆਂ ਕੋਲ ਰਹਿੰਦਾ ਆਪਣੀ ਕੁੜੀ ਕੋਲ ਰਹਿੰਦਾ ਜਦੋਂ ਮੁੰਡੇ ਜੰਮੇ ਹੋਣੇ ਉਦੋਂ ਸਮਝਾਉਣਾ ਕਿ ਸਾਡੇ ਬੁਢਾਪੇ ਦਾ ਸਹਾਰਾ ਬਣਨਗੇ ਸਹਾਰਾ ਕੌਣ ਬਣੀ ਕੁੜੀ ਦੇਖੋ ਰੰਗ ਦੁਨੀਆ ਦੇ ਪਰ
ਤੇ ਜਿਹੜੇ ਮੁੰਡੇ ਅੱਜ ਜਿਹੜੇ ਲੋਕ ਅੱਜ ਕੱਲ ਕੁੜੀਆਂ ਨੂੰ ਘੱਟ ਸਮਝਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਬਾਬਾ ਜੀ ਅਸੀਂ ਤਾਂ ਸਮਝਿਆ ਨਹੀਂ, ਅਸੀਂ ਨਹੀਂ ਸਮਝਿਆ। ਤੁਸੀਂ ਆਪਣੀ ਕੁੜੀ ਨੂੰ ਘੱਟ ਨਹੀਂ ਸਮਝਿਆ? ਨਹੀਂ ਸਮਝਿਆ, ਮੇਰੀ ਕੁੜੀ ਦੀ ਕੁੜੀ ਆ, ਉਹਨੂੰ ਅਸੀਂ ਨਹੀਂ ਘੱਟ ਸਮਝਿਆ। ਕੀ ਬਾਤ ਹੈ, ਮਹਾਰਾਜ ਜਾਣਦਾ। ਮੈਂ ਸਮਝਦਾ। ਤੇ ਕਦੋਂ ਤੋਂ ਤੁਹਾਨੂੰ ਦਿੱਕਤ ਹੈ ਕੰਨਾਂ ਦੀ? ਇਹਨਾਂ ਨੂੰ ਤੁਹਾਨੂੰ ਦਿੱਕਤ ਹੈ ਮਾਤਾ ਜੀ, ਇਹਨਾਂ ਨੂੰ ਬਿਲਕੁਲ ਨਹੀਂ ਸੁਣਦਾ, ਤੁਹਾਨੂੰ ਵੀ ਥੋੜਾ ਉੱਚਾ ਸੁਣਦਾ। ਤੁਸੀਂ ਸਹੀ ਸੁਣਦੇ ਹੋ? ਉਹ ਲਵਾ ਦਿੰਦੇ ਮਸ਼ੀਨ। ਕਿੰਨੇ ਦੀ ਮਸ਼ੀਨ ਆ? 13,000 ਦੀ। ਇਹਨਾਂ ਦੀ ਮਸ਼ੀਨ ਕਿੰਨੇ ਦੀ ਆ? ਭਾਜੀ ਇਹ ਪੁੱਛ ਕੇ ਆਏ ਸੀ 16,000 ਦੀ, ਫਿਰ ਦੁਬਾਰਾ ਪੁੱਛੀ 18,500 ਦੀ ਕਹੀ, ਫਿਰ ਡਾਕਟਰ ਨੇ ਲੈਸ ਕਰਕੇ 13,500 ਰੁਪਏ ਦੀ ਕਹਿ ਦਿੱਤਾ। ਕਿਹੜੀ ਮਸ਼ੀਨ ਆ ਯਾਰ? ਦੇਖੋ ਹੁਣ ਬਾਪੂ ਜੀ ਨੂੰ ਮਸ਼ੀਨ ਚਾਹੀਦੀ ਆ, ਜੇ ਮੇਰਾ ਕੋਈ ਡਾਇਰੈਕਟ ਇਹਨਾਂ ਨੂੰ ਵੀਰ ਮਸ਼ੀਨ ਹੀ ਲੈ ਦੇਵੇ ਤਾਂ ਬੜੇ ਧੰਨਵਾਦੀ ਆ। ਆਹ ਮਸ਼ੀਨ ਹੈ, ਸਿਵਲ ਹਸਪੀਟਲ ਵਾਲਿਆਂ ਨੇ ਲਿਖ ਕੇ ਦਿੱਤੀ ਹੋਈ ਆ, ਤਾਂ ਜੇ ਕੋਈ ਮਸ਼ੀਨ ਲੈਣ ਦੇ ਵਿੱਚ ਸਾਡੀ ਮਦਦ ਕਰ ਸਕਦਾ ਤਾਂ ਜ਼ਰੂਰ ਸਾਨੂੰ ਸੰਪਰਕ ਕਰੇ, ਕਾਲ ਕਰੇ, ਇਸ ਵੀਡੀਓ ਨੂੰ ਸ਼ੇਅਰ ਕਰੇ। ਕੋਈ ਨਹੀਂ ਬਾਪੂ ਜੀ, ਬੈਠੋ, ਲੈ ਦਿੰਦੇ ਮਸ਼ੀਨ। ਮਿਲ ਤਾਂ ਗਈ ਦਵਾਈ ਸਾਰੀ? ਅੱਛਾ ਅੱਛਾ, ਹੋਰ ਦਿੱਕਤ ਦੱਸੋ ਕੀ ਆ ਰਹੀ ਹੈ? ਥੋੜ੍ਹਾ ਨਾ ਸਿਵਲ ਮੇਂ ਰਸ਼ ਬਹੁਤ ਜ਼ਿਆਦਾ ਤਾਂ ਥੋੜ੍ਹਾ ਸਾ ਯਹਾਂ ਪਰ ਦਿੱਕਤ ਜ਼ਿਆਦਾ ਹੈ। ਤਾਂ ਇਹ ਦਵਾਈ ਸਾਰੀ ਮਿਲ ਗਈ ਆ, ਕੋਈ ਹੋਰ ਦਿੱਕਤ ਹੈਗੀ ਆ ਮੈਂ ਮਿਲ ਲੈਣਾ। ਹੋਰ ਭਾਜੀ, ਕੋਈ ਦਿੱਕਤ ਆ ਰਹੀ ਭਾਜੀ ਸਿਵਲ 'ਚ? ਕੀ ਦਿੱਕਤ ਆ ਰਹੀ? 3-3 ਘੰਟੇ ਤੁਸੀਂ ਰੋਜ਼ ਲਾ ਰਹੇ ਹੋ, ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? ਇੱਧਰ ਆ ਜਾਓ ਭਾਜੀ, ਤੁਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ? ਲੋਕਾਂ ਨੇ ਇਹ ਜੋ ਸਿਵਲ 'ਚ ਜੋ ਹੱਲ ਹੁੰਦਾ ਮਰੀਜ਼ ਦਾ, ਬਾਹਰ ਪ੍ਰਾਈਵੇਟ 'ਚ ਕਦੀ ਨਹੀਂ ਹੋ ਸਕਦਾ। ਸਿਵਲ 'ਚ ਬਹੁਤ ਸਸਤਾ ਹੋ ਜਾਂਦਾ ਹੱਲ, ਮਤਲਬ ਕਹਿਣ ਦਾ ਭਾਵ ਫ੍ਰੀ ਦੇ ਭਾਅ ਹੋ ਜਾਂਦਾ। ਹਾਂ, ਫ੍ਰੀ ਦੇ ਭਾਅ ਹੋ ਜਾਂਦਾ। ਨਹੀਂ ਗੱਲ ਸਹੀ ਹੈ, ਲੋਕ ਸਾਰੀ ਜਗ੍ਹਾ ਭਾਜੀ, ਲੋਕ ਵੀ ਨਹੀਂ ਗਲਤ, ਸਾਰੀ ਜਗ੍ਹਾ ਸਰਕਾਰ ਵੀ ਨਹੀਂ ਗਲਤ, ਬੈਲੈਂਸ ਕਰਕੇ ਸਿਸਟਮ ਚਲਾਉਣਾ ਪੈਣਾ। ਜੋ ਹੱਲ ਭਾਜੀ 10,000 ਰੁਪਏ ਦਾ ਬਾਹਰ ਹੁੰਦਾ ਨਾ, ਇੱਥੇ 1,000 ਰੁਪਏ ਦਾ ਹੁੰਦਾ, ਇੰਨਾ ਫਰਕ। ਮਤਲਬ ਆਪਾਂ ਨੂੰ ਉਧਰੋਂ ਲੱਤ ਪਈ ਰਾਸ ਆ ਗਈ। ਹਾਂ, ਇੰਨਾ ਫਰਕ। ਸਹੀ ਗੱਲ ਆ, ਉਧਰੋਂ ਲੱਤ ਪਈ ਰਾਸ ਆ ਗਈ ਜਿੱਧਰੋਂ ਅਸੀਂ ਕੱਢੇ ਗਏ ਹਾਂ। ਅਤੇ ਮੈਂ ਕਹਿੰਦਾ ਭਾਵੇਂ ਅਸੀਂ 10% ਹੀ ਕਰ ਪਾ ਰਹੇ ਹਾਂ ਸਿਵਲ ਦਾ, ਪਰ ਚਲੋ ਜਿੰਨਾ ਕੁ ਕਰ ਪਾ ਰਹੇ ਹਾਂ ਉਨਾ ਕੀ ਠੀਕ ਹੈ। ਹੌਲੀ ਹੌਲੀ ਅਕਲ ਆਉਣ ਨੂੰ ਟਾਈਮ ਲੱਗੇਗਾ, ਮਹੀਨਾ ਹੋ ਗਿਆ ਇੱਥੇ ਪ੍ਰੋਪਰ। ਮੈਂ ਲੋਕਾਂ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਮਰੀਜ਼ ਬਹੁਤ ਜ਼ਿਆਦਾ ਨੇ, ਜੇ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ। ਡੋਨਰ ਦਾ ਨਾਲ ਦੀ ਨਾਲ ਫੋਨ ਆ ਗਿਆ ਹੁਣੇ, ਕਿਹਾ ਵੀ ਨਾ ਮਸ਼ੀਨ ਵਾਸਤੇ। ਕਿਆ ਬਾਤ ਹੈ, ਡੋਨਰ ਆਇਆ ਨਾਲ ਦਿਆ, ਕਹਿੰਦਾ ਮੈਂ ਹੁਣ ਸੇਵਾ ਕਰਦਾ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਜੀ, ਬਹੁਤ ਮਿਹਰਬਾਨੀ ਬ੍ਰਦਰ, ਤੁਸੀਂ ਲਾਈਵ ਸੁਣਦੇ ਸੁਣਦੇ, ਮੈਂ ਹੁਣ ਵੀ ਲਾਈਵ ਹੀ ਹਾਂ, ਤੁਸੀਂ ਲਾਈਵ ਵੀਡੀਓ ਦੇਖਦੇ ਦੇਖਦੇ ਹੀ ਬਾਪੂ ਜੀ ਦੀ ਅੱਖਾਂ, ਮਾਤਾ ਜੀ ਤੁਹਾਡੀ ਆਹ ਫੋਟੋ ਦੇਖਦੇ ਦੇਖਦੇ ਆਹ ਬੰਦੇ ਨੇ ਮਸ਼ੀਨ ਦੇ ਪੈਸੇ ਭੇਜਣ ਨੂੰ ਤਿਆਰ ਹੋ ਗਿਆ। ਇਹਨੂੰ ਆਸ਼ੀਰਵਾਦ ਦਿਓ, ਇਹਨੂੰ ਆਸ਼ੀਰਵਾਦ ਦਿਓ ਫੋਨ ਤੇ। ਤੁਹਾਨੂੰ ਬਹੁਤ ਬਹੁਤ ਆਸ਼ੀਰਵਾਦ ਜੀ, ਪਰਮਾਤਮਾ ਤੁਹਾਨੂੰ ਇੰਨਾ ਦਵੇ ਤੁਸੀਂ ਸਾਂਭ ਹੀ ਨਾ ਸਕੋ। ਆ ਤੇ ਨਾਲੇ ਮੈਂ ਸਰ ਤੁਹਾਡੀ ਪੂਰੀ ਮਸ਼ਹੂਰੀ ਕਰਾਂਗਾ, ਤਾਂ ਕਿ ਹੋਰ ਵੀ ਤੁਹਾਡੇ ਵੱਲ ਮਸ਼ਹੂਰੀ ਮਸ਼ਹੂਰੀ ਸਿਰਫ ਇੱਕੋ ਬੰਦੇ ਅੱਗੇ ਕਰਨੀ ਆ, ਉਹ ਪਰਮਾਤਮਾ, ਬੰਦਿਆਂ ਬੰਦਿਆਂ ਅੱਗੇ ਕੋਈ ਮਸ਼ਹੂਰੀ ਨਹੀਂ। ਨਹੀਂ ਨਹੀਂ ਕਰਾਂਗਾ ਜੀ, ਇਹੋ ਜਿਹੇ ਧੰਨ ਨਹੀਂ। ਸਵੇਰੇ ਉੱਠ ਕੇ ਰੱਬ ਦਾ ਧੰਨਵਾਦ ਕਰਿਓ, ਤੁਹਾਡੀ ਅੱਜ ਕੱਲ ਦੇ ਵਿੱਚ ਵਿੱਚ 13,000-13,500 ਦੀ ਮਸ਼ੀਨ ਲਵਾ ਦਾ। ਦੇਖੋ ਬੰਦੇ ਨੇ ਪੈਸੇ ਅਸੀਂ ਨਹੀਂ ਦੇਣੇ, ਆ ਜਿਹੜੇ ਬੰਦੇ ਦਾ ਫੋਨ ਹੈ ਇੰਨੇ ਪੈਸੇ ਭੇਜਣੇ ਬਾਈ ਨੇ, ਤੇ ਤੁਹਾਡੀ 1-2 ਦਿਨ 'ਚ ਮਸ਼ੀਨ ਲੱਗ ਜਾਏ। ਠੀਕ ਹੈ ਜੀ, ਹਾਂ ਇੱਕ ਮਿੰਟ ਬੈਠੋ, ਪੁੱਛਾਂ ਮਸ਼ੀਨ ਕਿੱਥੇ ਹੋਣੀ, ਮੈਂ ਪੈਸੇ ਜਮ੍ਹਾਂ ਕਰਾ ਦੂੰਗਾ। ਕੀ ਨਾਮ ਬਾਈ ਤੁਹਾਡਾ? ਮੋਹਿਤ। ਥੈਂਕ ਯੂ ਯਾਰ ਬਾਈ, ਤੁਸੀਂ ਚਲਦੀ ਲਾਈਵ ਦੇ ਵਿੱਚ ਬਾਪੂ ਦਾ ਦੁੱਖ ਸੁਣ ਕੇ ਫੋਨ ਕਰਤਾ, ਬਹੁਤ ਬਹੁਤ ਧੰਨਵਾਦ ਬ੍ਰਦਰ। ਥੈਂਕ ਯੂ ਬ੍ਰਦਰ, ਥੈਂਕ ਯੂ ਬ੍ਰਦਰ, ਥੈਂਕ ਯੂ ਬ੍ਰਦਰ, ਥੈਂਕ ਯੂ ਸੋ ਮਚ, ਬਹੁਤ ਬਹੁਤ ਧੰਨਵਾਦ ਬ੍ਰਦਰ। ਤੁਸੀਂ ਦੇਖੋ ਰੰਗ ਦੁਨੀਆ ਦੇ, ਇਹ ਕੁਛ ਹੁੰਦਾ ਜਦੋਂ ਸੱਚੀ ਨੀਅਤ ਨਾਲ ਤੁਸੀਂ ਸੇਵਾ ਲਈ ਤੁਰਦੇ ਹੋ, ਤਾਂ ਇਹ ਸੱਚੀ ਨੀਅਤ ਦਾ, ਸੱਚੀ ਮਿਹਨਤ ਦਾ ਨਤੀਜਾ। ਸਾਨੂੰ ਬਸ ਇੰਨੀ ਕੀ ਖੁਸ਼ੀ ਹੈ ਕਿ ਬਾਪੂ ਨੇ ਦੁਖੜੇ ਰੋਏ ਆਪਣੇ ਆ ਕੇ, ਤੇ ਹੈਲਪ ਕਰਨ ਵਾਲੇ ਨੇ ਵੀਡੀਓ ਦੇਖ ਕੇ ਹੈਲਪ ਕਰਤੀ, ਸਾਨੂੰ ਹੋਰ ਕੀ ਚਾਹੀਦਾ? ਆਪਕੀ ਕੀ ਦਿੱਕਤ ਹੈ ਬਾਈ ਸਾਹਿਬ? ਇਹ ਦਵਾਈ ਲਓ, ਡਾਕਟਰ ਨੇ ਲਿਖ ਕੇ ਦੀ ਹੈ ਵਹਾਂ ਸੇ। ਹਾਂ ਬੇਟਾ, ਉਸਕੋ ਬੋਲ ਡੇਟ ਲਿਖ ਕੇ ਦੇਣਾ, ਅਲਟਰਾਸਾਊਂਡ ਲਿਖ ਦੀ 18 ਤਰੀਕ। ਕੋਈ ਬਾਤ ਨਹੀਂ, ਜਹਾਂ ਇਤਨੇ ਮਸ਼ੀਨ ਵਾਸਤੇ ਇੱਕ ਹੋਰ ਫੋਨ ਆ ਗਿਆ, ਹੁਣ ਤੁਸੀਂ ਆਪ ਹੀ ਦੇਖ ਲਓ ਵੀਡੀਓ ਸ਼ੇਅਰ ਕਰਨ ਦਾ ਨਤੀਜਾ। ਇਹ ਤਾਂ ਬਾਊ ਜੀ ਆਪਣੇ ਹੀ ਨੇ, ਬਹੁਤ ਹੀ ਪਿਆਰੇ ਪੈਣੇ ਜੀ। ਬਹੁਤ ਲੇਟ ਹੋ ਗਏ ਤੁਸੀਂ ਮਸ਼ੀਨ ਵਾਸਤੇ, ਆਲਰੇਡੀ ਸੇਵਾ ਲੈ ਚੁੱਕੇ। ਦੀਦੀ ਨੇ ਕਿਹਾ ਵੀ ਆਪਾਂ ਹੀ ਕਰਨੀਆਂ, ਉਹਦਾ ਸਪੈਸ਼ਲ ਫੋਨ ਆਇਆ ਮੈਨੂੰ, ਮੈਂ ਤੇ ਨਹੀਂ ਦੇਖੀ ਵੀਡੀਓ, ਉਹਨੇ ਦੇਖੀ ਹੈ। ਅੱਛਾ ਅੱਛਾ, ਥੈਂਕ ਯੂ ਬਾਊ ਜੀ, ਜਿੱਦਾਂ ਮਰਜ਼ੀ ਕਰੋ ਵੀ, ਹੁਣੇ ਲਵਾਣੀ ਆਪਾਂ ਹੀ ਕਰਾਂਗੇ। ਆਪ ਸਾਹਿਬ ਲਾ ਲਓ ਤੁਸੀਂ ਕਿ ਚਲਦੀ ਲਾਈਵ ਦੇ ਵਿੱਚ ਹੀ ਬਾਈ ਜੀ ਹੁਣ ਦੇਖੋ ਇੱਦਾਂ ਦੇ ਮਹਾਂਪੁਰਖ ਬੈਠੇ ਨੇ। ਗੱਲ ਕੀ ਹੈ ਕਿ ਬਸ ਉਹਨਾਂ ਨੂੰ ਇਹਨਾਂ ਨਾਲ ਮਿਲਵਾਉਣ ਵਾਲਾ ਕੰਮ ਹੈ ਜਿਹੜਾ, ਉਹ ਨਹੀਂ ਕੋਈ ਕਰਦਾ। ਸਾਰੇ ਬੰਦੇ ਕਹਿੰਦੇ ਨੇ ਬਸ ਮੈਨੂੰ ਪੈਸੇ ਦੇ ਦਿਓ, ਮੈਂ ਆਪੇ ਅੱਗੇ ਦੇ ਦੂੰਗਾ। ਅਸੀਂ ਕਹਿੰਦੇ ਹਾਂ ਡਾਇਰੈਕਟ ਦੇ ਦਿਓ, ਬਸ ਸਾਡੇ ਤੇ ਉਹਨਾਂ 'ਚ ਇਹੀ ਫਰਕ ਹੈ, ਅਤੇ ਮੈਨੂੰ ਲੱਗਦਾ ਇਹੀ ਫਰਕ ਸਭ ਤੋਂ ਵੱਡਾ। ਨਹੀਂ ਬਾਊ ਜੀ, ਮੈਂ ਦੱਸਦਾ, 2 ਮਿੰਟ ਦਿਓ ਮੈਨੂੰ। ਦੇਖੋ ਹੁਣ ਉਹ ਮਗਰ ਪੈ ਗਏ ਕਿ ਅਸੀਂ ਕਰਾਉਣੀ ਕਰਾਉਣੀ ਆ। ਇਹ ਦੁਨੀਆਂ ਦੇ ਰੰਗ ਨੇ, ਜਿਹੜਾ ਬੰਦਾ ਸੱਚੀ ਨੀਅਤ ਨਾਲ ਸੇਵਾ ਕਰੇਗਾ ਉਹਨੂੰ ਫਲ ਮਿਲੇਗਾ ਹੀ ਮਿਲੇਗਾ, ਅਤੇ ਦੇਖੋ ਫਲ ਨਾਲੋ ਨਾਲ ਮਿਲਦਾ ਜੀ ਪਰਮਾਤਮਾ ਦੇ ਘਰ। ਸੱਚੀ ਨੀਅਤ ਵਾਲੀ ਮੁਰਾਦ ਚਾਹੀਦੀ ਹੈ। ਹੁਣ ਅਲਟਰਾਸਾਊਂਡ ਲਿਖੀ ਆ, 16 ਤਰੀਕ ਆ, ਅੱਜ 18 ਤਰੀਕ ਦੀ ਡੇਟ ਡਾਲੀ ਆ, ਜਾਂ ਇਤਨੇ ਦਿਨ ਦਰਦ ਕਾਟਾ, 1-2 ਦਿਨ ਹੋਰ ਸੀ।
ਹੁਕਮ ਠੀਕ ਹੋ ਜੀ ਇੱਥੇ ਕਿੱਦਾਂ ਸਿਵਲ ਅੱਛਾ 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 ਕੋਈ ਗੱਲ ਨਹੀਂ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹੋ ਸਕਦਾ ਸਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਸਿਵਲ ਦੇ ਵਿੱਚ ਜਗ੍ਹਾ ਮਿਲ ਜਾਵੇ ਇੱਕ ਪ੍ਰੋਪਰ ਬੈਠਣ ਵਾਲੀ ਅਤੇ ਮੈਂ ਯਾਰ ਮੈਂ ਫਿਰ ਕਹਿਣਾ ਚਾਹੁੰਦਾ ਕਿ ਮੈਂ ਸਰਕਾਰ ਦੇ ਉਲਟ ਹੋ ਕੇ ਕੋਈ ਆਪਣੇ ਵੱਲ ਅਟਰੈਕਸ਼ਨ ਨਹੀਂ ਲੈਣਾ ਚਾਹੁੰਦਾ ਅਸੀਂ ਸਰਕਾਰ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ ਜਿੱਥੇ ਸਰਕਾਰ ਕੰਮ ਕਰ ਰਹੀ ਹੈ ਉੱਥੇ ਸਰਕਾਰ ਕਰੇ ਜਿੱਥੇ ਸਾਡੇ ਵਰਗਿਆਂ ਦੀ ਲੋੜ ਅਸੀਂ ਬੈਠੇ ਬਸ ਇਹ ਹੈ ਕਿ ਚਲੋ ਸਾਰੇ ਮਿਲ ਕੇ ਕੰਮ ਕਰੋ ਇੱਕ ਦੂਜੇ ਦੀ ਲੱਤਾਂ ਨਾ ਖਿੱਚੋ ਆ ਕੇ ਮੈਂ ਲਾਈਵ ਕਰਕੇ ਸਰਕਾਰੀ ਆਹ ਹੋਸਪਿਟਲ ਦਾ ਜਲੂਸ ਕੱਢਦਾ ਉਹ ਲੋਕ ਜਿਹੜੇ ਚਾਰ ਵਿਚਾਰੇ ਸਿਵਲ ਆਉਣ ਉਹ ਵੈਸੇ ਡਰਦੇ ਨੇ ਉਹ ਵੀ ਆਉਣਗੇ ਹੀ ਨਹੀਂ ਕਿਉਂਕਿ ਲੋਕਾਂ ਦੇ ਦਿਮਾਗ 'ਚ ਇੱਦਾਂ ਹੈ ਕਿ ਸਿਵਲ ਮਤਲਬ ਮੌਤ ਦਾ ਘਰ ਪਤਾ ਨਹੀਂ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਕਿੱਥੋਂ ਪਈਆਂ ਹੋਈਆਂ ਠੀਕ ਹੈ ਕਿਤੇ ਨਾ ਕਿਤੇ ਇੱਥੇ ਰਸ਼ ਹੈਗਾ ਦਿੱਕਤ ਹੈਗੀ ਹੈ ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਅਸੀਂ ਇਹਨਾਂ ਨੂੰ ਆਜ਼ਾਦ ਹੀ ਕਰ ਦਈਏ ਆਪਣੇ ਹੱਕ ਲੈਣੇ ਸਿੱਖੋ ਸ਼ਹੀਦ ਭਗਤ ਸਿੰਘ ਜੀ ਆਪਣੇ ਹੱਕਾਂ ਲਈ ਲੜੇ ਸੀਗੇ ਉਹਨਾਂ ਨੇ ਆਪਣਾ ਅਲੱਗ ਹੋ ਕੇ ਸਿਸਟਮ ਨਹੀਂ ਚਲਾ ਲਿਆ ਕਿ ਜੀ ਚਲੋ ਜੀ ਉਹ ਮੱਥੇ ਲਾਓ ਸਰਕਾਰਾਂ ਦੇ ਸਿਸਟਮਾਂ ਨਾਲ ਜੇ ਸਿਵਲ ਹਸਪੀਟਲ ਲੁਧਿਆਣੇ ਖੁੱਲਿਆ ਤਾਂ ਇਹਨੂੰ ਛੱਡ ਕੇ ਬਾਹਰੋਂ ਇਲਾਜ ਕਰਾਉਣ ਦੀ ਬਜਾਏ ਇਹਨਾਂ ਨੂੰ ਪੁੱਛੋ ਕਿ ਹਾਂ ਮਾਮਾ ਦੱਸ ਤੈਨੂੰ ਕੀ ਦਿੱਕਤ ਹੈ ਕਿਉਂ ਨਹੀਂ ਇਲਾਜ ਕਰ ਰਹੇ ਕਿਉਂ ਨਹੀਂ ਦਿੱਕਤ ਇਹ ਥੋੜ੍ਹੀ ਆ ਕੇ ਸਿਵਲ ਦਾ ਜਲੂਸ ਕੱਢ ਜਾਓ ਅਤੇ ਲੋਕਾਂ ਦੇ ਹੋਰ ਦਿਮਾਗ 'ਚ ਘਰੇ ਬੈਠੇ ਪਾ ਦਿਓ ਕਿ ਸਿਵਲ ਨਹੀਂ ਜਾਣਾ ਸਿਵਲ ਨਹੀਂ ਜਾਣਾ ਕਿਉਂ ਨਹੀਂ ਜਾਣਾ ਸਰਕਾਰੀ ਟੈਕਸਾਂ ਤੋਂ ਇਲਾਜ ਚੱਲ ਰਿਹਾ ਕਿਉਂ ਨਹੀਂ ਜਾਣਾ ਬਦਨਾਮ ਕਰਦੇ ਨਾ ਲੋਕ ਕਿਉਂ ਬਦਨਾਮ ਕਰਦੇ ਬਦਨਾਮ ਨਹੀਂ ਕਰਨਾ ਚਾਹੀਏ ਕਿਸੇ ਕੋ ਅਰੇ ਜੋ ਬਦਨਾਮ ਕਰਤੇ ਉਨਕਾ ਖੁਦ ਕਾ ਧੰਦਾ ਨਹੀਂ ਨਾ ਚੱਲੇਗਾ ਫਿਰ ਅਗਰ ਬਦਨਾਮ ਨਹੀਂ ਕਰੇ ਹਮ ਬਦਨਾਮ ਕਰਨ ਵਾਲੇ ਨਹੀਂ ਹਮ ਤੋ ਇਹ ਬੋਲਤੇ ਕਿ ਸਿਵਲ ਸੇ ਜਿਤਨਾ ਕਾਮ ਲੈ ਸਕਤੇ ਉਨਸੇ ਲੋ ਉਸਕੇ ਬਾਅਦ ਜੋ ਕਾਮ ਨਹੀਂ ਹੋਤਾ ਫਿਰ ਪ੍ਰਾਈਵੇਟ ਸੇ ਲੋ ਵਾਹਿਗੁਰੂ ਵਾਹਿਗੁਰੂ ਕਰਾਓ ਕਰਾਓ ਕੀ ਕਰਦੇ ਫਾਦਰ ਕਿੱਥੇ ਇਹਨਾਂ ਦੇ ਫਾਦਰ ਜੇਲ ਚ ਹੈ ਫਾਦਰ ਜੇਲ ਚ ਹੈ ਮਦਰ ਮਦਰ ਆ ਰਹੇ ਕਿਉਂ ਜੇਲ ਚ ਫਾਦਰ ਨਸ਼ੇ ਚੋਰੀਆਂ ਵਾਹਿਗੁਰੂ ਕਰਾਓ ਤੁਸੀਂ ਨਾਲ ਉਹਨਾਂ ਦੇ ਤੁਸੀਂ ਕੀ ਲੱਗਦੇ ਹੋ ਸਾਰੀ ਬਰਨ ਹੋਈ ਪਈ ਤਾਂ ਇਹ ਕਿੱਦਾਂ ਸੜ ਗਈ ਹੁਣ ਚੱਲ ਰਿਹਾ ਇਲਾਜ ਕੋਈ ਦਿੱਕਤ ਨਹੀਂ ਆ ਰਹੀ ਇਹਦੀ ਪਲਾਸਟਿਕ ਸਰਜਰੀ ਵੀ ਕਰਾ ਦਾਂਗੇ ਅਸੀਂ ਕੋਈ ਗੱਲ ਨਹੀਂ ਥੋੜਾ ਜਿਹਾ ਅਜੇ ਚਲਾ ਲਓ ਇਹਦੀ PGI ਤੋਂ ਪਲਾਸਟਿਕ ਸਰਜਰੀ ਕਰਾ ਦਾਂਗੇ ਸਾਰੀ ਤਾਂ ਪੂਰਾ ਠੀਕ ਹੋ ਜਾਏਗਾ ਠੀਕ ਹੈ ਬੇਟਾ ਕੌਣ ਸੀ ਕਲਾਸ ਮੈਂ ਪੜ੍ਹਦੇ ਹੋ ਫੋਰਥ ਮੈਂ ਕਿਆ ਨਾਮ ਹੈ ਆਪਕਾ ਰਣਵੀਰ ਤਨਵੀਰ ਬੜਾ ਸੁੰਦਰ ਨਾਮ ਹੈ ਕੋਈ ਨਹੀਂ ਮਾਤਾ ਜੀ ਅਸੀਂ ਰੋਜ਼ ਇੱਥੇ ਮਿਲਦੇ ਹਾਂ 2 ਘੰਟੇ 10 ਤੋਂ 12 ਸਾਨੂੰ ਟੀਮ ਨੂੰ ਮਿਲ ਲਿਓ ਜਾਂ ਸ਼ਾਮੀ ਮੋਲ ਟਾਊਨ ਮਿਲਦੇ ਹਾਂ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਕੋਲ ਉੱਥੇ ਮਿਲ ਲਿਓ ਇਹਦਾ ਇਲਾਜ ਕਰਾ ਦਾਂਗੇ ਅਸੀਂ ਠੀਕ ਹੈ ਅਤੇ ਬਸ ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ ਜ਼ਰੂਰ ਸ਼ੇਅਰ ਕਰਿਓ ਸਾਡਾ ਇਸ਼ੂ ਭਰਾ ਸਚਿਨ ਭਾਅ ਜੀ ਇੱਥੇ ਰੋਜ਼ ਮਿਲਦੇ ਨੇ 10 ਤੋਂ 12 ਥੈਂਕ ਯੂ ਅਤੇ ਜ਼ਰੂਰ ਆਇਆ ਕਰੋ ਜੀ ਇੱਥੇ ਲੁਧਿਆਣੇ ਦੀ ਆਵਾਮ ਨੂੰ ਬੇਨਤੀ ਹੈ ਕਿ ਅਕਾਊਂਟਾਂ 'ਚ ਪੈਸੇ ਪਾਉਣ ਦੀ ਬਜਾਏ ਨਾ ਪਾਓ ਅਕਾਊਂਟਾਂ 'ਚ ਪੈਸੇ ਉਹ ਤੁਹਾਡੀ ਗੁਪਤ ਸੇਵਾ ਗੁਪਤੀ ਹੋ ਰਹੀ ਹੈ ਨਾ ਕਰੋ ਮਾਸੂਮ ਚਿਹਰਿਆਂ 'ਤੇ ਵਿਸ਼ਵਾਸ ਇਹ ਮਾਸੂਮ ਚਿਹਰਿਆਂ ਦੇ ਪਿੱਛੇ ਜਿਹੜਾ ਰਾਕਸ਼ਸ ਹੈ ਕਿਸੇ ਨੂੰ ਨਹੀਂ ਪਤਾ ਇਸ ਕਰਕੇ ਦਾਨ ਕਰਨਾ ਡਾਇਰੈਕਟ ਕਰੋ ਲੋੜਵੰਦ ਨੂੰ ਡਾਇਰੈਕਟ ਦਿਓ ਇਨਕੁਆਇਰੀ ਕਰੋ ਚੈੱਕ ਕਰੋ ਬਿਲਕੁਲ ਮੇਰੇ ਵਰਗੀ ਮਾਸੂਮ ਸ਼ਕਲਾਂ 'ਤੇ ਨਾ ਜਾਓ ਆਹ ਜਿਹੜੀਆਂ ਮਾਸੂਮ ਸ਼ਕਲਾਂ ਨੇ ਨਾ ਦੇਖੋ ਇਹ ਮਾਸੂਮ ਸ਼ਕਲਾਂ 'ਤੇ ਬਿਲਕੁਲ ਨਹੀਂ ਜਾਣਾ ਕਿਸੇ ਨੂੰ ਪੈਸੇ ਨਹੀਂ ਦੇਣੇ ਆ ਕੇ ਕੋਈ ਮੇਰਾ ਟੀਮ ਮੈਂਬਰ ਪੈਸੇ ਦੀ ਡਿਮਾਂਡ ਕਰਦਾ ਜਾਂ ਤੁਹਾਡੇ ਕੋਲ ਪੈਸੇ ਫੜਦਾ ਮੈਨੂੰ ਆ ਕੇ ਦੱਸੋ ਤੁਹਾਡੇ ਨਾਲ ਖੜ ਕੇ ਜਲੂਸ ਕੱਢੂੰਗਾ ਉਹਦਾ ਇਹ ਨਾ ਹੋਵੇ ਮੈਂ ਸਾਰੀ ਜ਼ਿੰਦਗੀ ਰੌਲਾ ਪਾਉਂਦਾ ਰਹਾਂ ਕਿ ਮੈਂ ਪੈਸੇ ਨਹੀਂ ਖਾਂਦਾ ਅਨਮੋਲ ਪੈਸੇ ਨਹੀਂ ਖਾਂਦਾ ਅਤੇ ਨਾਲ ਦੇ ਪੂਰੇ ਨਜ਼ਾਰੇ ਲੁੱਟਣ ਕਿ ਅਨਮੋਲ ਕਹਿੰਦਾ ਅਸੀਂ ਪੈਸੇ ਨਹੀਂ ਖਾਂਦੇ ਨਾਲ ਦੇ ਤਾਂ ਖਾਂਦੇ ਹੀ ਨੇ ਇਸ ਕਰਕੇ ਕੋਈ ਵੀ ਮੇਰਾ ਵੀਰ ਮੇਰੇ ਨਾਮ 'ਤੇ ਜਾਂ ਸਾਡੀ ਸੰਸਥਾ ਦੇ ਨਾਮ 'ਤੇ ਕਿਸੇ ਲਈ ਵੀ ਸੌਫਟ ਕਾਰਨਰ ਨਾ ਹੋਵੇ ਕਿ ਚਲੋ ਇਸ਼ੂ ਇਹ ਅਨਮੋਲ ਇਸ਼ੂ ਦੀ ਬੜੀ ਤਾਰੀਫ ਕਰਦਾ 50,000 ਇਸ਼ੂ ਨੂੰ ਫੜਾ ਦਿਓ ਉਹ ਇਸ਼ੂ ਨੇ 50,000 ਰੁਪਏ ਮਰੀਜ਼ਾਂ ਨੂੰ ਨਹੀਂ ਦੇਣਾ ਮੈਂ ਪਹਿਲਾਂ ਹੀ ਦੱਸ ਰਿਹਾ ਵੈਸੇ ਇਸ਼ੂ ਨੂੰ ਕਹਿ ਦਿਓ ਲੈ ਬੇਟਾ ਫੜ ਫੋਨ ਲੈ ਲਾ ਨਵਾਂ ਅੱਲਾ ਕਰ ਲਾ ਉਹ ਕਰ ਲਏਗਾ ਪਰ ਆਹ ਦਾਨ ਵਾਲਾ ਕੰਮ ਨਹੀਂ ਕਰ ਉਹ ਵੀ ਲੈਣਾ ਅਤੇ ਇਹ ਕੰਮ ਨਹੀਂ ਕਰਨਾ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਦਾਨ ਸਾਡੀ ਸੰਸਥਾ ਨੂੰ ਨਹੀਂ ਦੇਣਾ ਕਿਸੇ ਕੀਮਤ 'ਤੇ ਨਹੀਂ ਦੇਣਾ ਠੀਕ ਹੈ ਸਾਡੇ ਕੋਲ ਮਰੀਜ਼ ਹੁੰਦੇ ਨੇ ਆਲ ਟਾਈਮ ਤੁਸੀਂ ਸੇਵਾ ਕਰਨੀ ਆ ਆਓ ਅਸੀਂ ਤੁਹਾਨੂੰ ਮਰੀਜ਼ ਮਿਲਵਾਵਾਂਗੇ ਡਾਇਰੈਕਟ ਮਿਲੋ ਸਾਡੇ ਨਾਲ ਸਵਾਲ ਜਵਾਬ ਕਰੋ ਅਤੇ ਹੈਲਪ ਕਰੋ ਕੋਈ ਸਾਡੇ 'ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਕੋਈ ਸਾਡੇ 'ਤੇ ਰਹਿਮ ਖਾਣ ਦੀ ਲੋੜ ਨਹੀਂ ਸਾਨੂੰ ਰੱਜ ਕੇ ਆ ਕੇ ਸਵਾਲ ਜਵਾਬ ਕਰੋ ਕਿ ਹਾਂ ਵੀ ਇਸ਼ੂ ਸਿਆ ਦੱਸ ਆਹ ਮਰੀਜ਼ ਕਿਉਂ ਹੈ ਇਹਦੀ ਮਸ਼ੀਨ 13 ਦੀ ਕਿਉਂ ਲੱਗ ਰਹੀ ਹੈ ਉੱਥੋਂ ਹੀ ਕਿਉਂ ਲੱਗ ਰਹੀ ਹੈ ਇਹਦਾ ਟੈਸਟ ਇੱਥੋਂ ਹੀ ਕਿਉਂ ਹੋ ਰਿਹਾ ਹੁਣ ਇੱਕ ਬੜੀ ਵੱਡੀ ਮੈਂ ਐਗਜ਼ਾਮਪਲ ਦਿੰਦਾ ਆ ਜਾਓ ਉੱਧਰ ਆ ਜਾਓ ਕੀ ਹੋਇਆ ਮਾਤਾ ਜੀ ਪਰੇਸ਼ਾਨ ਲੱਗ ਰਹੇ ਹੋ ਘਬਰਾਓ ਨਾ ਕਰਾਂਗੇ ਤੁਹਾਡੀ ਹੈਲਪ ਠੀਕ ਹੈ ਘਬਰਾਓ ਨਾ ਤਰੀਕੇ ਨਾਲ ਕਰਾਂਗੇ ਕਿਆ ਬੇਟਾ ਬੇਟਾ ਨੰਬਰ ਦੇ ਭੈਣ ਨੂੰ ਲਿਖ ਕੇ ਆਪਣਾ ਕਾਰਡ ਦੇ ਜਾ ਬੇਟਾ ਜਾ
ਇੱਕ ਮੈਂ ਐਗਜ਼ਾਮ ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੋ ਜੀ? ਬਹੁਤ ਵਧੀਆ ਸਰ, ਥੈਂਕ ਯੂ ਬਾਈ, ਥੈਂਕ ਯੂ। ਸਾਡਾ ਵੀ ਮਰੀਜ਼ ਬ੍ਰਦਰ ਸਾਡਾ। ਅੱਛਾ, ਤੇ ਉਹ ਹੋ ਗਈ ਕੱਲ ਤਾਂ ਐਮ ਆਰ ਆਈ ਡਾਕਟਰ ਨੇ ਲੈ ਦਿੱਤੀ ਆ, ਲੈਗ ਚੱਲਦੀ ਨੇ, ਉਹ ਬੈਠਾ ਉੱਪਰ। ਕੋਈ ਨਹੀਂ ਕਰਾਓ ਬਾਈ, ਬੰਦ ਹੋ ਗਈਆਂ ਸੀਗੀਆਂ। ਵਾਹਿਗੁਰੂ, ਕੋਈ ਨਹੀਂ, ਕੋਈ ਲੋੜ ਹੋਈ ਸਾਨੂੰ ਦੱਸਿਓ। ਥੈਂਕ ਯੂ ਬਾਈ, ਥੈਂਕ ਯੂ ਜੀ। ਆ ਕ੍ਰਿਸ਼ਨਾ ਡਾਇਗਨੋਸਟਿਕ ਲੈਬ ਖੁੱਲੀ ਹੈ ਜੀ, ਤੇ ਮਤਲਬ ਇਹ ਗੱਲ ਸਮਝੋ ਕਿ ਤਕਰੀਬਨ ਪਹਿਲਾਂ ਜਦੋਂ ਇਹ ਨਹੀਂ ਖੁੱਲੀ ਸੀ, ਸਾਡੇ ਸਾਰੇ ਟੈਸਟ ਲੁਧਿਆਣੇ ਦੇ ਪ੍ਰਾਈਵੇਟ ਲੈਬਾਂ ਦੇ ਵਿੱਚੋਂ ਹੁੰਦੇ ਸੀਗੇ, ਤਕਰੀਬਨ ਮਹੀਨੇ ਦਾ ਲੱਖਾਂ 'ਚ ਖਰਚਾ ਸੀਗਾ। ਜਦੋਂ ਤੋਂ ਸਾਡੇ ਟੈਸਟ ਇੱਥੋਂ ਹੋਣੇ ਸ਼ੁਰੂ ਹੋ ਗਏ ਨੇ, ਸਾਡਾ ਦਾਨ ਦਾ ਖਰਚਾ ਜਿਹੜਾ ਲੋਕਾਂ ਵੱਲੋਂ ਦਿੱਤਾ ਜਾਂਦਾ ਸੀਗਾ ਲੈਬਾਂ ਨੂੰ ਜਾਂ ਪੇਸ਼ੈਂਟ ਨੂੰ, ਉਹ 20% ਰਹਿ ਗਿਆ। ਮਤਲਬ ਐਗਜ਼ਾਮਪਲ ਦੇ ਤੌਰ 'ਤੇ ਜੇ ਇੱਕ ਮਹੀਨੇ 'ਚ ਸਾਡਾ ਐਨ ਜੀ ਓ ਦੇ ਮਰੀਜ਼ਾਂ ਦਾ ਖਰਚਾ ਹੁੰਦਾ ਸੀ ਪ੍ਰਾਈਵੇਟ ਲੈਬਾਂ 'ਚ 1,00,000 ਰੁਪਿਆ, ਇੱਥੇ 20,000 ਰਹਿ ਗਿਆ। ਤਾਂ ਜੇ ਸਮਾਜ 'ਚ ਕੋਈ ਚੰਗਾ ਕੰਮ ਹੋਊਗਾ ਅਸੀਂ ਕਿਉਂ ਨਹੀਂ ਬਦਲਾਂਗੇ ਯਾਰ? ਦਾਨ ਜ਼ਰੂਰ ਸਾਡੀ ਜੇਬ 'ਚੋਂ ਨਹੀਂ ਜਾਂਦਾ, ਪਰ ਸਾਨੂੰ ਦਰਦ ਆਪਣੀ ਜੇਬ 'ਚੋਂ ਦਾਨ ਜਾਣ ਤੋਂ ਵੱਡਾ ਦਰਦ ਹੈ ਕਿ ਕਿਸੇ ਵੀ ਬੰਦੇ ਦਾ ਦਾਨ ਗਲਤ ਜਗ੍ਹਾ ਨਾ ਲੱਗੇ। ਇਹ ਨਾ ਹੋਵੇ ਕਿ ਦਾਨ ਜਿਹੜਾ ਉਹ ਠੀਕ ਹੈ, ਅਸੀਂ ਕਿਹੜਾ ਦੇ ਰਹੇ ਹਾਂ, ਲੋਕ ਹੀ ਦੇ ਰਹੇ ਨੇ। ਭਾਵੇਂ ਦਾਨ ਲੋਕ ਦੇ ਰਹੇ ਨੇ, ਪਰ ਜੇ ਉਹ ਗਲਤ ਜਗ੍ਹਾ ਜਾਂਦਾ ਤਾਂ ਇਹ ਸਾਡੇ 'ਤੇ ਪਾਪ ਹੈ। ਅਸੀਂ ਡਾਕਟਰ ਨਾਲ ਕੋਸ਼ਿਸ਼ ਕਰ ਕਰਕੇ ਟੈਸਟ ਟੁਸਟ ਸਾਰੇ ਸਸਤੇ ਵਧੀਆ ਕਰਾ ਕਰਾ ਕੇ ਹੈਲਪ ਕਰਾਉਂਦੇ ਹਾਂ, ਐਵੇਂ ਨਹੀਂ ਕਰਾਉਂਦੇ। ਇੱਕ ਬਹੁਤ ਮੈਂ ਅੱਜ ਤੱਕ ਤੁਹਾਡੇ ਕੋਲ ਆਇਆ ਕਰ ਰਿਹਾ, ਆ ਜਾਓ। ਪੇਸ਼ੈਂਟ ਨੂੰ ਪਰਸੋਂ ਬਲੱਡ ਚਾਹੀਦਾ ਸੀਗਾ, ਇੱਕ ਯੂਨਿਟ, ਇੱਕ 500 ਰੁਪਇਆ ਨਾ ਹੋਣ ਕਾਰਨ ਇਹਨੂੰ ਬਲੱਡ ਨਹੀਂ ਮਿਲਿਆ, ਉਹਦੇ ਬੱਚੇ ਦੀ ਡੈਥ ਹੋ ਗਈ ਜੀ। ਮੈਂ 2 ਦਿਨ ਮੈਂ ਪਿੱਛੇ ਵਰਤ ਰਿਹਾ ਸੀ, ਇੱਕ ਸੀਐਮਸੀ ਸੇਵਾ ਮੇਰੀ ਕਾਲ, ਹੁਣ ਕੇਸ ਆਇਆ, ਮੈਂ ਬਲੱਡ ਦਾ ਅਰੇਂਜ ਸਭ ਕੁਝ ਕਰਾਤਾ, ਪਰ ਉਸ ਤੋਂ ਬਾਅਦ ਇਹ ਦੱਸ ਰਿਹਾ ਮੈਂ ਕਿ ਪੈਸੇ ਵੀ ਮੈਂ ਅਸੀਂ ਦੇ ਰਹੇ ਹਾਂ, 500 ਰੁਪਏ ਕਰਕੇ ਬਲੱਡ ਨਹੀਂ ਮਿਲਿਆ ਯਾਰ। ਨਹੀਂ ਨਹੀਂ ਬੇਟਾ, ਓਪੀਡੀ ਉਧਰ ਸਿਵਲ ਦੇ 3 ਦਿਨ ਕਹਿੰਦਾ ਰਿਹਾ ਕਿ ਸਾਡੇ ਕੋਲ ਬਲੱਡ ਨਹੀਂ ਹੈ, ਬਲੱਡ ਨਹੀਂ ਹੈ, ਹੁਣ ਕੇਸ ਆਇਆ, ਮੈਂ ਇਹਨਾਂ ਨੂੰ ਬਾਹਰੋਂ ਅਰੇਂਜ ਤਾਂ ਕਰਾਤਾ, ਪਰ ਨਹੀਂ ਸਿਵਲ ਮੈਂ ਬਲੱਡ ਨਹੀਂ ਮਿਲਿਆ ਤਾਂ ਆਪਣੇ ਬਾਹਰ ਕਹੀਂ ਸੇ ਪਤਾ ਨਹੀਂ ਕੀਆ, 3 ਦਿਨ ਦੀ ਆਪਣੇ ਚੱਲ ਗਿਆ ਘੁੰਮਦਾ, 500 ਰੁਪਏ ਵੀ ਨਹੀਂ ਸੀਗਾ ਉਹ ਤਾਂ ਮੈਂ ਅਰੇਂਜ ਕਰਕੇ ਦੱਸਿਆ, ਉਹ ਮੈਂ ਕਿਹਾ ਬਲੱਡ ਲਿਆ ਜਾ ਕੇ, ਪਰ ਉਦੋਂ ਦੱਸ ਰਿਹਾ ਕਿ ਮੇਰਾ ਬੱਚਾ ਵੀ ਮਰ ਗਿਆ, ਤੇ ਓਏ ਹੋਏ ਹੋਏ, ਇੱਕ 500 ਰੁਪਏ ਦੇ ਕਰਕੇ ਤੁਸੀਂ ਦੇਖ ਲਓ ਬੰਦੇ ਦੀ ਡੈਥ ਹੋ ਗਈ ਆ, ਦੇਖੋ ਹਾਲ ਇੱਥੇ ਬਹੁਤ ਕੁਛ ਹੈ ਯਾਰ, ਜ਼ਰੂਰ ਆਇਆ ਕਰੋ ਇੱਥੇ। ਮੈਂ ਗੱਲ ਕਰ ਰਿਹਾ ਸੀਗਾ 1,00,000 ਰੁਪਏ ਖਰਚਾ ਹੁੰਦਾ ਸੀਗਾ ਸਾਡਾ ਪ੍ਰਾਈਵੇਟ ਲੈਬਾਂ 'ਚ, ਇਹਦੇ ਖੁੱਲ੍ਹਣ ਨਾਲ 20,000 ਵੀ ਨਹੀਂ ਰਹਿ ਗਿਆ। ਤਾਂ ਇਹ ਲੋਕਾਂ ਦਾ ਹੀ ਫਾਇਦਾ, ਸਾਰਾ ਦਾਨ ਦਾ ਹੀ, ਲੋਕਾਂ ਦਾ ਪੈਸਾ ਜਿਹੜਾ ਸਹੀ ਜਗ੍ਹਾ ਲੱਗ ਰਿਹਾ, ਸਾਡਾ ਕੁਛ ਨਹੀਂ ਜਾ ਰਿਹਾ। ਆਓ ਜੁੜੋ, ਦੇਖੋ ਅਤੇ ਦਾਨ ਦੀ ਦਿਸ਼ਾ ਬਦਲੋ। ਬਾਰ ਬਾਰ ਕਹਿ ਰਹੇ ਹਾਂ, ਉਹ ਜ਼ਮਾਨਾ ਗਿਆ ਗੁਪਤ ਦਾਨ ਕਰਨ ਵਾਲਾ, ਹੁਣ ਉਹ ਜ਼ਮਾਨਾ ਨਹੀਂ ਹੈਗਾ। ਅਤੇ ਠੀਕ ਹੈ, ਕਿਤਨੀ ਬੁਰੀ ਬਾਤ ਹੈ, 500 ਰੁਪਏ ਕੇ ਪਿੱਛੇ ਬੱਚਾ ਪੂਰਾ, ਪੰਜ ਸੌ ਰੁਪਏ ਦੇ ਪਿੱਛੇ ਦੇਖੋ ਜਵਾਕ ਮਰ ਗਿਆ। ਔਰ ਲੋਕ ਕਹਿੰਦੇ ਨੇ ਕਿ ਸਾਰਾ ਦਿਨ ਤੁਹਾਨੂੰ ਕੀ ਮਿਲਦਾ ਹੈ ਕੰਮ ਕਰਕੇ, ਕੇਜਰੀਵਾਲ ਹੈ, ਕੇਜਰੀਵਾਲ ਨੇ ਕਿਆ ਕਰਾ? ਅਰੇ ਆਪਕੀ ਬਾਤ ਕਾ ਜਵਾਬ ਦੇ ਰਹਾ ਹੂੰ ਕਿ ਦਿੱਲੀ ਮੇ ਕੇਜਰੀਵਾਲ ਹੈ, ਵਹਾਂ ਪਰ ਸਭ ਕੁਛ ਫ੍ਰੀ ਮੇ, ਯਹਾਂ ਪਰ ਵੀ ਉਸਕੋ ਲੋਕ ਤਭੀ ਲੇਕਰ ਆਏ ਹੈਂ, ਵੋ ਤੋ ਕੁਛ ਕਰ ਹੀ ਨਹੀਂ ਰਹਾ, ਕਰੇਗਾ ਅਭੀ, ਅਭੀ ਉਸਕੋ ਟਾਈਮ ਸੇ ਤਾਂ 70 ਸਾਲ ਹੋ ਗਏ ਦੇਸ਼ ਕੋ ਆਜ਼ਾਦ ਹੋਏ। ਮੇਰੀ ਗੱਲ ਸੁਣੋ, 1,000 ਰੁਪਏ ਜੋ ਉਹਨੇ ਬੀਬੀਓ ਕੇ ਬੰਦੇ ਤੇ, ਵੋ ਤੋ ਉਹਨੇ ਬੰਦ ਕਰ ਦੀ ਹੈ, ਹੈ ਤੋ ਤੁਸੀਂ ਦੱਸੋ ਕੀ ਕਰੇਗਾ ਕੇਜਰੀਵਾਲ? ਵੋ ਦਿੱਲੀ ਹੀ ਦੇਖ ਸਕਤਾ, ਪੰਜਾਬ ਨਹੀਂ ਦੇਖ ਸਕਤਾ, ਇਸਸੇ ਅੱਛਾ ਤੋ ਕਾਂਗਰਸ ਕੀ, ਕਾਂਗਰਸ ਚਾਹੇ ਤਰਫਦਾਰ ਹੋ ਗਈ ਕਿ, ਮਗਰ ਕਾਂਗਰਸ ਕੇ ਰਾਜ ਮੇ ਬੰਦਾ ਬਿਜਲੀ ਨਹੀਂ ਜਾ ਰਹੀ ਥੀ, ਕੁਛ ਨਹੀਂ ਜਾ ਰਹੀ ਥੀ, 3-4 ਘੰਟੇ ਕੇ ਲਈ ਬਿਜਲੀ ਗਾਇਬ ਹੋ ਰਹੀ ਹੈ, ਪਾਣੀ ਖਤਮ ਹੋ ਰਹਾ ਹੈ, ਬਤਾਈਏ। ਥੋੜਾ ਸਾ ਵਕਤ ਦੇਤੇ ਹੈ ਕੇਜਰੀਵਾਲ ਕੋ ਵੀ, 70-75 ਸਾਲ ਦੇ ਇਤਨਾ ਗੰਦ ਡਲਾ ਹੁਆ, ਟਾਈਮ ਤੋ ਲਗੇਗਾ। ਕਿਆ ਨਾਮ ਕੇ, ਕਾਂਗਰਸ ਕਾ ਰਾਜ ਮੇ ਇੱਦਾਂ ਨਹੀਂ ਹੁਆ, ਕਾਂਗਰਸ ਚਾਹੇ ਕੰਗਾਲ ਹੋ ਗਈ, ਮਗਰ ਕਾਂਗਰਸ ਨੇ ਪਬਲਿਕ ਕੋ ਪਰੇਸ਼ਾਨ ਨਹੀਂ ਕਰਤਾ। ਪਰ ਹਸਪੀਟਲ ਮੇ ਤੋ ਹਾਲ ਤਬ ਵੀ ਯਹੀ ਥਾ, ਇਹ ਕੌਨ ਸਾ ਆਜ ਹਾਲ ਹੈ, ਇਹ ਤੋ 70, ਮੈਂ 7 ਸਾਲ ਸੇ ਮੈਡੀਕਲ ਫੀਲਡ ਮੇ ਹੂੰ, ਮੈਂ ਸੁਣਤੀ ਹੂੰ, 7 ਸਾਲ ਮੇ ਯਹੀ ਕੁਛ, 7 ਸਾਲ ਸੇ ਯਹੀ ਕੁਛ ਚੱਲ ਰਹਾ ਹੈ, ਮੈਂ ਦੇਖਤੀ ਹੂੰ ਆਪਕੀ ਮੋ ਉਸਕੇ ਉੱਪਰ, ਮੈਂ ਆਪਣੇ ਮੋਬਾਈਲ ਪਰ। ਅਗਰ ਕਾਂਗਰਸ ਕੇ ਵਕਤ ਵੀ ਯਹੀ ਹਾਲ ਥਾ ਔਰ ਇਨਕੇ ਵਕਤ ਵੀ ਯਹੀ ਹਾਲ ਰਹਾ ਤੋ ਅਗਲੀ ਬਾਰ ਲੋਕ ਫਿਰ ਬਦਲ ਦੇਣਗੇ। ਨੇਤਾ ਲੋਕ ਤੋ ਪੀਛੇ ਬੈਠੇ ਰਹਤੇ ਨਾ, ਜੋ ਉਨਕੇ ਚੇਲੇ ਚਪੇਟੇ ਕੁੱਤੇ, ਉਨੋਨੇ ਹਾਲ ਖਰਾਬ ਕਰ ਰੱਖਾ। ਹਲ ਕਿਆ ਕਰੇ ਇਸਕਾ, ਖਾਨੇ ਵਾਲੇ ਤੋ ਬੀਚ ਵਾਲੇ ਹੈ ਨਾ, ਮੰਤਰੀ ਖੁਦਾ ਕੇ ਦੇਖੇ, ਇੱਕ ਦਫੇ ਦੋ ਰੋਨ ਲਗਾਵੇ ਬਿਨਾ ਕੇ ਆ ਕੇ ਦੇਖੇ, ਯਹਾਂ ਪੇ ਗੁਫਤ ਹੋ ਕੇ ਆ ਕੇ ਦੇਖੇ ਪਬਲਿਕ ਕਾ। ਆਪਕੀ ਆਵਾਜ਼ ਹਮ ਜ਼ਰੂਰ ਪਹੁੰਚਾਏਂਗੇ। ਆਪ ਮੇਰੀ ਆਵਾਜ਼ ਪਹੁੰਚਾਓ ਉਸ ਕੇਜਰੀਵਾਲ ਕੋ, ਵੋ ਕਿਆ ਕਰ ਰਹਾ ਵਹਾਂ ਬੈਠ ਕੇ, ਹੈ ਆਪ ਯਹ ਬਤਾਈਏ, ਜਬ ਤੁਝੇ ਪਬਲਿਕ ਨੇ ਕਿਸ ਲਈ ਜਿਤਾਇਆ ਬਈ, ਆਪਣੇ ਸਹੂਲੀਅਤ ਕੇ ਲਈ ਪਬਲਿਕ ਨੇ ਵੋਟ ਡਾਲੀ ਤੇ, ਕਾਂਗਰਸ ਕੋ ਯਾ ਅਕਾਲੀ ਦਲ ਕੋ ਕਿਉਂ ਨਹੀਂ ਡਾਲੀ? ਇਸ ਲਈ ਨਹੀਂ ਡਾਲੀ, ਬਦਲਾਵ ਕੇ ਲਈ ਡਾਲੀ, ਬਦਲਾਵ ਕੇ ਲਈ ਡਾਲੀ, ਬਦਲਾਵ ਕੇ ਲਈ ਡਾਲੀ ਤੇ ਕਿਆ ਬਦਲਾਵ ਲੈ ਰਹਾ ਵੋ ਭਗਤ ਮਾਨ ਹੈ, ਵੋ ਆਪਣੇ ਕਿਆ ਨਾਮ ਬੀਵੀ ਬੱਚੋ ਮੇ ਮਸਤ ਹੋ ਗਿਆ, ਬਸ ਵੋ ਭਾਸ਼ਣ ਦੇਨੇ ਕਾਬਿਲ ਹੈ, ਯਹਾਂ ਪਬਲਿਕ ਕੇ ਕਿਸੀ ਕੀ ਨਹੀਂ ਸੁਣਦਾ, ਗਰੀਬ ਬੰਦੋ ਕੀ ਕਿਸ ਕੀ ਸੁਣਦਾ ਬਤਾ, ਸਾਰੇ ਲੋਕ ਮੌਜ ਲੈ ਰਹੇ, ਜੋ ਬੀਚ ਮੇ ਖਾਨੇ ਚ ਬੈਠੇ ਵੋ ਆਪਣੀ ਕੋਠੀਆਂ ਬਣਾ ਕੇ ਬੈਠੇ ਰਹੇ, ਗਰੀਬ ਬੰਦੇ ਕੋ ਕਿਆ ਮਿਲ ਰਿਹਾ, ਉਸੇ ਤੋ ਕਣਕ ਵੀ ਨਹੀਂ ਮਿਲ ਰਹੀ, ਰਾਸ਼ਨ ਡੀਪੂ ਪੈਸੇ ਤੜਪ ਰਿਹਾ ਗਰੀਬ ਬੰਦਾ, ਤੜਪ ਰਿਹਾ। 1,000 ਰੁਪਏ ਵਾਲੀ ਬਾਤ ਵੀ ਸਹੀ ਹੈ ਆਪਕੀ, ਆਪ ਇਹ ਬਤਾਈਏ 1,000 ਰੁਪਏ ਪੇ ਵੋ ਮੁਕਰ ਗਿਆ, ਫਿਰ ਆ ਗਏ ਕਿਆ
बहुत परेशान ने लोग। वहाँ ऑफिस खोले बैठे आम आदमी का बंदा कोई नहीं आवाज सुन रहा किसी की भी। मैं धक्के खा के आ गई, छुट्टी भी करते हम गरीब बंदे, फैक्ट्रियों में काम कर रहे हो, कई फैक्ट्रियों में काम नहीं है, हम भूखे मर रहे हैं, कहाँ से पूरा करेंगे हम। आप ये बताइए, दो टाइम खाली, एक टाइम भूखे मर रहे हैं, चाय तक को पीने को नहीं मिलती हम लोगों को। करो कोई हल करो यार, बहुत दुखी ने लोग कहते सिविल हॉस्पिटल के साथ टीम को जिन्ना हो रहा कर रहे हैं, कोई बात नहीं कोई बात, मेडिकल ही जिन्ना के साथ टीम को हो रहा करा गे, लोग दुखी ने पड़ास कड़ रहे ने अपनी बार। हाँ जी बापू, तुम इतने कि बापू कोई गल कोई गल नी, बापू जो भी अपने अपने कर्म कठे कर रहे फिर भी आशीर्वाद दो नहीं। आंटी जी सरकारी दवाई मिलेगी जी, सरकारी हाँ इतो ही मिलेगी, इतो डॉक्टर चेक कराना पैना ना, इतना डॉक्टर चेक कराओ, जब सरकार काम कर रही है फिर प्राइवेट च क्यों दवाइयां लेनी, इतो मिलेगी आंटी, मैं इतें बैठा तुसी डॉक्टर नूं चेक कराओ अंदर, आंटी डॉक्टर नूं चेक कराओ, यह दवाई 2000 रुपए की दवाई है, इतो अंदरों मिलनी फ्री, तो 2000 रुपए क्यों खराब करना, फिर क्यों आप दान खराब करना, नहीं मिलेगी अंदरों फिर। मैं ठीक है माता जी, ठीक है जी, धन्यवाद जी, मरीज लैके आओ दवांगे लैके, दस कि दवाई चाहिए भरा, इदा नहीं मिलनी, डॉक्टर को लिखा के लिया। सत्या भाई जी सत्या जी, की दसो की दिक्कत है, हेल्प करनी है, थैंक यू यार भरा यार, मैं लवाना भाई हेल्प लो, लवाना मेरे भाई की हेल्प हेल्प करनी भाई ने, लवाओ बेटा दवाई लैके दो, सत्या थैंक यू, की चाहिए दसो, दो मिनट रुको लैके दें जी वीरे, दवाई लैके इशू दवाई लैके दे दोनों, इन्हों भी इन्हों दवाई लैके दो बेटा, दवाई ना डॉक्टर की पर्ची से लिखानी पैनी सिविल चो, फिर मिल क्यों नहीं रही, थैंक यू भरा यार, बहुत थैंक यू सरकार तेरा यार, इशू आ भी मुंडा पेज नाल दवाई क्यों नहीं दे रहे, जा उत्थे जा, दो मिनट लैके दें, मेरे ख्याल सिविल ने लिख के दी हुई दवाई, मिल गया 500 रुपए, मिल गया नहीं, मेरा धन्यवाद, ये अज तक की सब तो जबरदस्त लाइव होगी, क्योंकि लाइव चलते चलते ही हेल्प होगी लोगों की, एक मुंडा इतों लंघ रहा है, कहना मैं स्टूडेंट हाँ तुम्हारी वीडियो देखता 500 की सेवा लवा दो मेरी, तो आ हूँ ही असं वीडियो गल कर रहे थे कि 500 रुपए के करके इन्हों का बच्चा मर गया, तो 500 रुपए इन्होंने हूँ मिल गया, ये है सोशल मीडिया की पावर, जेडे लोग कहें ना कि दान करो दिखाओ ना, मैं कहना दब दब दिखाओ कि तुहानू देख के होर चार लोग उठणगे, लुधियाने दान करने वाले जो अपने कहते दानी हाँ असं गुप्त दान करते हैं पर्चियां कटाने समागम से जो मेरे वर्गा बोलता फिर बड़ी चीक पैंदी है वह बाई किसी का जवाक लुधियाने शहर जो 500 करके मर गया ना सारे लुधियाने से लख लाने बिच ही मेरे क्योंकि साढ़े तक भी मरीज नहीं पहुंच पाया मरण नहीं देना 500 करके आपको हमारे बारे में पता नहीं लगा तो नहीं पता साढ़े बारे रोज 2 घंटे सवेरे इतने शाम मिलते मॉल टाउन मर्जी मिलो किसी का जवाक नहीं जाना पैसा करके जा भाई ले बहुत बहुत धन्यवाद जी तो जरूर आयो इतने तो जरूर असं हेल्प की कोशिश करांगे जी तो बहुत मरीज ने स्टोरियां बहुत ने बस शेयर करो जी बहुत बहुत धन्यवाद वाहेगुरू जी का खालसा वाहेगुरू जी की फतेह जय माता दी राम राम।